ਨੋਟਿਸ ਬੋਰਡ ਦੇ ਮੈਂਬਰਸ ਦਾ ਹਾਰਦਿਕ ਅਭਿਨੰਦਨ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਅਸੀਂ ਇੱਥੇ ਮਨਿੰਦਰ ਜੀ ਦੇ ਨਾਲ ਹੈ, ਮੋਸ਼ੇ ਜੀ, ਰਾਈਟ? Moshe Kakar. He's the owner of Preferdy store, which has just opened up in PPR Mall. In conversation with him about the life of the students who go abroad at the tender age of 18, 19, he would like to share his views, what he thinks about it, and what should be done about it. Go ahead, sir. We are doing this in a memorial of Arshdeep Verma, right? The guy who committed suicide not too long ago in Canada. Right. And the reason given was depression and some difficult circumstances he was going through. So take it away and tell us that what would you like us to know and what would you like the people to know about the life in the US and Canada of a student. ਹਾਂਜੀ, ਮੈਂ ਜ਼ਿਆਦਾ ਤੁਹਾਨੂੰ US ਬਾਰੇ ਆ, ਪਰ ਕੈਨੇਡਾ ਸਿਮਿਲਰ ਹੀ ਹੋਊਗੀ। US ਸਟੂਡੈਂਟ ਸਾਡੇ ਆਉਂਦੇ ਆ। US ਆਉਣਾ ਥੋੜ੍ਹਾ ਹਾਰਡ ਆ ਸਟੂਡੈਂਟਸ ਲਈ, ਪਰ ਜਿਹੜੇ ਆਉਂਦੇ ਆ ਇੱਕ ਤਾਂ ਤੁਹਾਨੂੰ ਹੈਗਾ ਸਟੂਡੈਂਟਸ ਲਈ, ਤੁਸੀਂ ਜੇ ਤੁਹਾਡਾ ਫਰੈਂਡ ਸਰਕਲ ਫੈਮਿਲੀ ਨਹੀਂ ਆ, ਤੁਸੀਂ ਥੋੜ੍ਹੇ ਲੋਨਲੀ ਹੁੰਦੇ ਆ ਕੇ ਅਮਰੀਕਾ 'ਚ। ਅਤੇ ਇੱਕ ਤਾਂ ਆ ਡਰੋਬੈਕ ਉੱਥੇ ਆ, ਅਤੇ ਜੇ ਤੁਹਾਡੀ ਫੈਮਿਲੀ ਉੱਥੇ ਸਪੋਰਟ ਤੁਹਾਨੂੰ ਕੋਈ ਕਰੇ ਤਾਂ ਉਹ ਬੈਟਰ ਚੀਜ਼ ਆ, ਜੇ ਕੋਈ ਹੋਏ ਤੁਹਾਡਾ ਫੈਮਿਲੀ ਮੈਂਬਰ। ਅਤੇ ਬਾਕੀ ਉੱਥੇ ਹਾਰਡ ਆ, ਜਿਹੜਾ ਵੀ ਉੱਥੇ ਕੋਈ ਆਉਂਦਾ ਤੈਨੂੰ ਆਪ ਯੂ ਹੈਵ ਟੂ ਮੇਕ ਫੂਡ ਯੋਰਸੈਲਫ, ਸਾਰਾ ਔਰਗਨਾਈਜ਼ ਆਪਣੀ, ਫਿਰ ਪੜ੍ਹਨਾ, ਫਿਰ ਤੁਹਾਡਾ ਜਿਹੜਾ ਯਾਰ ਦੋਸਤ ਪੁਰਾਣੇ ਛੁੱਟ ਜਾਣੇ, ਕਾਫੀ ਕਈ ਵਾਰੀ ਮੁਸ਼ਕਿਲ ਹੁੰਦਾ ਸਟੂਡੈਂਟਸ ਲਈ। ਇਹ ਕਾਫੀ ਮੇਜਰ ਚੀਜ਼ ਆ ਇਹ। ਅਤੇ ਬਾਕੀ ਮੈਂ I'll give you the mic back. ਤੁਸੀਂ 1996 ਦੇ ਤੁਸੀਂ US ਗਏ ਹੋਏ ਹੋ, ਰਾਈਟ? ਹਾਂਜੀ। ਤੇ at what age did you go? I was about 12 years old when I went. ਫਿਰ ਤੁਸੀਂ ਆਪਣਾ ਹਾਈ ਸਕੂਲ ਉੱਥੇ ਕੀਤਾ ਸਾਰਾ ਜਾ ਕੇ? Right. I came back in India for a little bit. ਹਾਂਜੀ। Then I went back again. ਅੱਛਾ। But I did my high school there. I college ਉੱਥੇ ਪੜ੍ਹਿਆ। ਹਾਂਜੀ। ਅਤੇ ਬਾਅਦ 'ਚੋਂ ਯੂਨੀਵਰਸਿਟੀ ਗਿਆ, ਫਿਰ ਲਾਅ ਕੀਤਾ ਮੈਂ। ਹਾਂਜੀ। ਫਿਰ ਤੁਸੀਂ ਉੱਥੇ ਐਕਸਪੀਰੀਅੰਸ ਕੀਤੇ ਹੋਣੇ, ਜਿਹੜੇ ਲੋਕੀ ਉੱਥੇ ਆਉਂਦੇ ਆ, ਜਿਹੜੇ ਬੇਸਿਕਲੀ ਸਟੂਡੈਂਟਸ ਉੱਥੇ ਆਉਂਦੇ ਆ, ਜਿੱਦਾਂ ਅਸੀਂ ਕੈਨੇਡਾ 'ਚ ਵੀ ਮੈਂ ਬਹੁਤ ਵਾਰੀ ਜਾ ਕੇ ਦੇਖ ਚੁੱਕਿਆ ਵਾਂ, ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ, ਸਰੀ, BC ਅਤੇ ਟੋਰਾਂਟੋ ਵੀ ਦੇਖਿਆ ਅਸੀਂ। ਜਿਹੜੇ ਬੇਸਿਕਲੀ 18-19 ਸਾਲ ਦੇ ਬੱਚੇ ਉੱਥੇ ਆਉਂਦੇ ਆ, ਉਹ ਇੰਨੇ ਮੈਚਿਓਰ ਨਹੀਂ ਹੁੰਦੇ, ਰਾਈਟ। ਅਤੇ ਜਿਹੜਾ ਉੱਥੇ ਦਾ ਇੱਕ ਕਲਚਰ ਆ, ਉਹ ਵੀ ਕਲਚਰ ਸ਼ੌਕ ਹੁੰਦਾ ਉਹਨਾਂ ਵਾਸਤੇ, ਖਾਸ ਕਰ ਜਿਹੜੇ ਆਪਣੇ ਪੰਜਾਬ ਤੋਂ ਬੱਚੇ ਜਾਂਦੇ ਆ, ਰਾਈਟ? ਅਤੇ ਉਹਨਾਂ ਵਾਸਤੇ ਉਹ ਇੱਕ ਮਤਲਬ ਕਿ ਥੋੜ੍ਹਾ ਜਿਹਾ ਡਿਫੀਕਲਟ ਸਰਕਮਸਟੈਂਸਿਸ ਹੁੰਦੇ ਉਹਨਾਂ ਵਾਸਤੇ, ਉਹਨਾਂ ਨੂੰ ਐਡਜਸਟ ਕਰਨ ਵਾਸਤੇ, ਰਾਈਟ। ਦੇ ਕੈਨਟ ਕੋਪ ਵਿਦ ਇਟ, ਯੂ ਨੋ। ਅਤੇ ਚਲੋ ਟਾਈਮ ਫਰੇਮ, ਜੋ ਟਾਈਮ ਨਿਕਲਦਾ ਵਾ, ਹੌਲੀ ਹੌਲੀ ਬੰਦਾ ਯੂਜ਼ ਟੂ ਹੋ ਜਾਂਦਾ ਵਾ, ਰਾਈਟ ਰਾਈਟ। ਸਾਡਾ ਮੇਨ ਮੁੱਦਾ ਹੈਗਾ, ਅਸੀਂ ਹੁਣ ਅਰਸ਼ਦੀਪ ਜਿਹੜਾ ਵਰਮਾ ਜੀ ਇੱਕ ਸਟੂਡੈਂਟ ਸੀਗਾ, 2019 ਵਿੱਚ ਇੱਥੋਂ ਗਿਆ ਸੀਗਾ। ਸਾਨੂੰ ਉਹਦੀ ਪੂਰੀ ਡਿਟੇਲ ਤਾਂ ਨਹੀਂ ਪਤਾ, ਜੋ ਅਸੀਂ ਪੜ੍ਹਿਆ ਅਸੀਂ ਉਹੀ ਸ਼ੇਅਰ ਕਰ ਰਹੇ ਹਾਂ ਕਿ ਉਹਨੇ ਹਫ਼ਤਾ ਕੁ ਪਹਿਲਾਂ ਸੁਸਾਈਡ ਕਮਿਟ ਕੀਤੀ ਹੈ ਡਿਊ ਟੂ ਡਿਪਰੈਸ਼ਨ ਐਂਡ ਸਮ ਅਨਫੋਰਸੀਨ ਸਰਕਮਸਟੈਂਸਿਸ ਹੀ ਵਾਜ਼ ਫੇਸਿੰਗ। ਅਤੇ ਅਸੀਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਹਾਂ, ਜਿਹੜੇ ਬੱਚੇ ਜਾਣਾ ਚਾਹੁੰਦੇ ਆ ਇੱਥੋਂ, ਉਹਨਾਂ ਦੇ ਮਾਂ-ਬਾਪ ਨੂੰ ਕੀ ਸੋਚਣਾ ਚਾਹੀਦਾ ਵਾ ਅਤੇ ਕੀ ਪ੍ਰੀਪੇਅਰ ਕਰਨਾ ਚਾਹੀਦਾ ਜਾਣ ਤੋਂ ਪਹਿਲਾਂ। ਸਾਰਿਆਂ ਨਾਲੋਂ ਵੱਡਾ ਹੈਗਾ ਫਾਈਨੈਂਸ਼ੀਅਲ ਕੰਸਟਰੇਂਟ ਜਿਹੜਾ ਹੁੰਦਾ ਵਾ, ਰਾਈਟ? ਇੱਕ ਫਾਈਨੈਂਸ਼ੀਅਲ ਬੈਕਿੰਗ ਤੁਹਾਡੇ ਕੋਲ ਹੋਵੇ ਅਤੇ ਬੱਚੇ ਦੀ ਪੜ੍ਹਾਈ ਬੜੀ ਸਮੂਥਲੀ ਚੱਲ ਸਕਦੀ ਹੈ ਉੱਥੇ ਜਾ ਕੇ, ਰਾਈਟ। ਜ਼ਿਆਦਾਤਰ ਪੰਜਾਬ 'ਚ ਕੀ ਹੁੰਦਾ, ਲੋਕੀ ਉਧਾਰ ਪੈਸੇ ਲੈ ਕੇ, ਮਨੀ ਬੋਰੋ ਕਰਕੇ 10-15-20 ਲੱਖ ਰੁਪਇਆ ਏਜੰਟਾਂ ਨੂੰ ਦੇ ਕੇ, 10-15-20 ਲੱਖ ਰੁਪਇਆ ਯੂਨੀਵਰਸਿਟੀ ਦੀਆਂ ਫੀਸਾਂ, GIC ਭਰਨ ਤੋਂ ਬਾਅਦ 25-30 ਲੱਖ 'ਤੇ ਗੱਲ ਬਣ ਜਾਂਦੀ ਹੈ, ਰਾਈਟ। ਜਦੋਂ ਬੱਚਾ ਉੱਥੇ ਪਹੁੰਚਦਾ ਹੀ ਪਹੁੰਚਦਾ ਵਾ, ਰਾਈਟ। ਅਤੇ ਉਹਨਾਂ ਦੀ ਐਕਸਪੈਕਟੇਸ਼ਨਸ ਇਹ ਹੁੰਦੀਆਂ ਕਿ ਸਾਡਾ ਮੁੰਡਾ ਜਾਂ ਕੁੜੀ ਉੱਥੇ ਪਹੁੰਚ ਗਈ ਹੈ, ਯੂਨੀਵਰਸਿਟੀ 'ਚ ਪੜ੍ਹੇਗੀ, ਕਾਲਜ 'ਚ ਪੜ੍ਹੇਗੀ ਜਾਂ ਪੜ੍ਹੇਗਾ, whatever the scenario might be, ਰਾਈਟ ਰਾਈਟ। ਅਤੇ ਸਾਨੂੰ ਜਿਹੜੇ 25-30 ਲੱਖ ਸਾਡੇ ਲੱਗੇ ਆ ਉਧਾਰ ਦੇ, ਸਾਨੂੰ ਫਟਾਫਟ ਵਾਪਸ ਹੀ ਭੇਜਣਗੇ, ਰਾਈਟ। ਹੁਣ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇੱਕ ਸਟੂਡੈਂਟ ਜਿਹੜਾ ਉੱਥੇ ਜਾਂਦਾ, ਜਿਹੜਾ ਆਪਾਂ ਉਹਨੂੰ ਫੋਰਨ ਸਟੂਡੈਂਟ ਕਹਿੰਦੇ ਆਪਾਂ, ਰਾਈਟ? ਉਹ ਦੇ ਆਰ ਨਾਟ ਦ ਸਿਟੀਜ਼ਨਸ ਆਫ ਦ ਕੰਟਰੀ, ਦੇ ਆਰ ਨਾਟ ਪਰਮਾਨੈਂਟ ਰੈਜ਼ੀਡੈਂਟਸ ਆਫ ਦ ਕੰਟਰੀ, ਦੇ ਆਰ ਕੰਸੀਡਰਡ ਫੋਰਨ ਸਟੂਡੈਂਟਸ, ਰਾਈਟ? ਉਹ ਇੱਕ ਸਟੂਡੈਂਟ ਵੀਜ਼ੇ 'ਤੇ ਆਉਂਦੇ ਆ, ਉਹਨਾਂ ਨੂੰ ਗਵਰਨਮੈਂਟ 20 ਘੰਟੇ ਅਲਾਊ ਕਰਦੀ ਹੈ ਕੰਮ ਕਰਨ ਵਾਸਤੇ, ਰਾਈਟ? ਕਿਉਂਕਿ ਉਹਨਾਂ ਨੂੰ ਪਤਾ ਕਿ ਇੱਕ ਬੱਚਾ ਪੜ੍ਹਨ ਆਇਆ ਤਾਂ ਉਹ 20 ਘੰਟੇ ਜ਼ਿਆਦਾ ਕੰਮ ਨਹੀਂ ਕਰ ਸਕਦਾ, ਉਹਨਾਂ ਨੇ ਲਾਅ ਬਣਾਇਆ ਹੋਇਆ, ਰਾਈਟ ਰਾਈਟ। ਅਤੇ
ਸਾਡੇ ਜਿਹੜੇ ਬੱਚੇ ਉੱਥੇ ਜਾਂਦੇ ਆ ਉਹ ਚਾਹੁੰਦੇ ਕਿ ਅਸੀਂ ਮੈਕਸਿਮਮ ਕੰਮ ਕਰੀਏ ਤੇ ਪੜ੍ਹੀਏ ਵੀ ਨਾਲ। ਕੋਈ ਐਮਾਜ਼ੋਨ ਵੇਅਰ ਹਾਊਸ ਕੰਮ ਕਰ ਰਿਹਾ 12 ਘੰਟੇ ਦੀ ਸ਼ਿਫਟ ਕਰ ਰਿਹਾ, ਕੋਈ ਕਿਸੇ ਫੈਕਟਰੀ 'ਚ ਲੱਗਾ ਹੈ, ਰਾਈਟ, ਕੋਈ ਊਬਰ ਜਾਂ ਓਲਾ ਚਲਾ ਰਿਹਾ ਜਿੱਦਾਂ ਆਪਣੇ ਚੱਲਦੀਆਂ ਇੱਥੇ ਐਪ ਬੇਸਡ ਟੈਕਸੀ ਸਰਵਿਸਿਜ਼। ਸੋ ਦੇ ਕੈਨਟ ਡੂ ਜਸਟਿਸ ਟੂ ਦੇਅਰ ਸਟੱਡੀਜ਼। ਉਹਨਾਂ ਦਾ ਜਿਹੜਾ ਮੋਟਿਵ ਹੈ ਪੈਸੇ ਕਮਾਉਣ ਵਾਸਤੇ ਜਾਣਾ ਆ ਤੇ ਪੈਸੇ ਪਿੱਛੇ ਵਾਪਸ ਭੇਜਣੇ ਆ। ਤੇ ਜੌਬਾਂ ਉੱਥੇ ਇੰਨੀ ਜਲਦੀ ਨਹੀਂ ਮਿਲਦੀਆਂ ਜਿੱਦਾਂ ਲੋਕੀ ਸੋਚਦੇ ਕਿ ਸਾਨੂੰ ਜਾਂਦੇ ਹੀ ਜੌਬਾਂ ਮਿਲ ਜਾਣੀਆਂ ਤੇ ਅਸੀਂ ਕਾਲਜ ਯੂਨੀਵਰਸਿਟੀ ਪੜ੍ਹਾਂਗੇ, ਕੰਮ ਵੀ ਕਰਾਂਗੇ ਤੇ ਅਸੀਂ ਆਪਾਂ ਘਰ ਪੈਸੇ ਵਾਪਸ ਭੇਜਾਂਗੇ। ਤੁਹਾਡੀ ਕੀ ਸੁਜੈਸ਼ਨ ਹੈ? ਤੁਸੀਂ ਇੱਕ ਮਾਂ ਪਿਓ ਨੂੰ ਜਿਹਦਾ ਕੋਈ 18-19 ਸਾਲ ਦਾ ਬੱਚਾ ਹੋਏਗਾ, ਤੁਸੀਂ ਆਪਣੇ ਬੱਚੇ ਨੂੰ ਬਾਹਰ ਭੇਜ ਰਹੇ ਹੋ, ਜੇ ਤੁਹਾਡੇ ਕੋਲ ਫਾਈਨੈਂਸ਼ੀਅਲ ਬੈਕਿੰਗ ਨਹੀਂ ਹੈਗੀ ਉਹਦੀ 1-2 ਸਾਲ ਦੀ ਫੀਸ ਭਰਨ ਦੀ, ਉਹਦੇ ਰੋਟੀ ਪਾਣੀ ਦੀ ਤੇ ਉਹਦੇ ਕਿਰਾਏ ਦੀ, is it a good idea to send a kid like that and expect him to pay the loan back right away? ਦੇਖੋ ਜੀ, ਮੇਰੀ ਤਾਂ ਇਹੀ ਸਲਾਹ ਆ ਵੀ ਜੇ ਤੁਹਾਡੇ ਕੋਲ ਥੋੜ੍ਹੀ ਫਾਈਨੈਂਸ਼ੀਅਲ ਬੈਕਿੰਗ ਨਹੀਂ ਆ ਤਾਂ ਥੋੜ੍ਹਾ ਮੁਸ਼ਕਿਲ ਹੋ ਸਕਦਾ, ਕਿਉਂਕਿ ਤੁਹਾਨੂੰ ਪਤਾ ਪਿੱਛੇ ਕੋਵਿਡ ਹੋ ਗਿਆ ਸੀਗਾ, ਹੁਣ ਵੀ ਦੁਬਾਰਾ ਕਹਿ ਰਹੇ ਆ US 'ਚ ਵੀ ਮਾਸਕ ਦਾ ਮੈਂਡੇਟ ਦੁਬਾਰਾ ਲਿਆ ਰਹੇ ਆ। ਜਦੋਂ ਕੋਵਿਡ ਹੋਊਗਾ ਸ਼ੁਰੂ, ਜੌਬਸ ਹੋਰ ਥੱਲੇ ਡਿਕਰੀਜ਼ ਹੋਊਗੀਆਂ। ਉਸ ਤੋਂ ਬਾਅਦ ਆ ਯੂਕਰੇਨ ਦੀ, ਚਲੋ ਸ਼ੁਕਰ ਆ ਰੱਬ ਦਾ ਵੀ, ਲੜਾਈ ਇੱਥੇ ਤੱਕ ਅਮਰੀਕਾ ਤੱਕ ਨਹੀਂ ਆਈ, ਲੜਾਈ ਹੋ ਸਕਦੀ, ਕੋਈ ਵੀ ਚੀਜ਼ ਹੋ ਸਕਦੀ। ਉਸ ਕਰਕੇ ਤੁਹਾਡਾ ਇੱਦਾਂ ਵੀ ਹੋ ਸਕਦਾ ਵੀ ਕਾਲਜ ਵੀ ਬੰਦ ਹੋ ਸਕਦੇ ਉੱਥੇ, ਤੇ ਜੌਬ ਜਿਹੜੀ ਆ ਉਹ ਕਾਫੀ ਮੁਸ਼ਕਿਲ ਤੁਹਾਨੂੰ ਹੋ ਸਕਦੀ। ਇਸ ਕਰਕੇ ਯੂ ਸ਼ੁਡ ਐਕਸਪੈਕਟ ਫॉर ਦ ਅਨਐਕਸਪੈਕਟਡ, ਕਿਉਂਕਿ ਅੱਜ ਕੱਲ੍ਹ ਹੁੰਦਾ ਹੀ ਰਹਿੰਦਾ ਕੁਛ ਨਾ ਕੁਛ। ਤੇ ਇਹੀ ਸਲਾਹ ਹੋਊਗੀ ਵੀ ਜੇ ਤੁਹਾਡੇ ਕੋਲ ਫਾਈਨੈਂਸ਼ੀਅਲ ਬੈਕਿੰਗ ਪੂਰੀ ਨਹੀਂ ਆ 1-2 ਸਾਲ ਲਈ ਤਾਂ ਥੋੜ੍ਹੀ ਦੇਰ ਰੁਕ ਜਾਓ। ਇੱਕ ਐਵਰੇਜ ਖਰਚਾ ਕੈਨੇਡਾ ਵਰਗੇ ਦੇਸ਼ ਦੇ ਵਿੱਚ ਜੇ ਤੁਸੀਂ ਕਿਸੇ ਵੱਡੀ ਸਿਟੀ 'ਚ ਰਹਿ ਰਹੇ ਹੋ, ਉਹ ਉੱਥੇ ਜੋ ਮੈਂ ਐਕਸਪੀਰੀਅੰਸ ਕੀਤਾ ਵਾ, $30,000 ਦਾ ਖਰਚਾ ਹੈ ਇੱਕ ਸਟੂਡੈਂਟ ਦਾ, ਜਿਹਦੇ ਵਿੱਚ ਉਹਦੀ ਫੀਸ ਵੀ ਕਵਰ ਹੁੰਦੀ ਹੈ ਤੇ ਰਹਿਣ ਖਾਣ ਦਾ ਵੀ ਹੁੰਦਾ ਵਾ। ਐਵਰੇਜ ਮਿਨੀਮਮ ਵੇਜ ਕੈਨੇਡਾ ਵਿੱਚ ਹੈਗੀ ਹੈ $14-15, ਡਿਪੈਂਡਿੰਗ ਔਨ ਕਿੱਥੇ ਕੰਮ ਕਰਦਾ, ਤੇ ਇੰਨੇ ਕੁ ਪੈਸੇ ਮਿਲਦੇ ਆ $13 ਤੋਂ $15 ਘੰਟੇ ਦੇ, ਠੀਕ ਹੈ। ਜੇ ਉਹ ਬੱਚਾ 20 ਘੰਟੇ ਕੰਮ ਕਰੇਗਾ ਤਾਂ ਕਿੰਨੇ ਹੋਏ? $300, 4 ਹੈ $1,200, 1,200 ਟੈਕਸ ਕੱਟ ਕੇ ਮਿਲਣੇ ਨੂੰ 800-900, ਰਾਈਟ, ਕਿਉਂਕਿ ਟੈਕਸ ਕੈਨੇਡਾ ਵਿੱਚ ਬਹੁਤ ਹਾਈ ਹੈ, as we all know, as compared to US, tax rate 10 ਤੋਂ 15% ਜ਼ਿਆਦਾ ਹੈ, because they provide you national health insurance and all that, right? ਉਹ ਵੀ ਕਿਸੇ ਕੰਮ ਦੀ ਨਹੀਂ ਹੈਗੀ, if you ask me. People wait 6 months to just to see a dentist. ਅਸੀਂ ਅਮਰੀਕਾ 'ਚ ਫੋਨ ਕਰਕੇ ਪਹੁੰਚ ਜਾਈਦਾ, ਅਸੀਂ ਆ ਰਹੇ ਹਾਂ, ਰਾਈਟ। ਸੋ there's a difference. ਤੇ $30,000 ਕਮਾਉਣ ਵਾਸਤੇ ਉਹਨੂੰ ਫੁੱਲ ਟਾਈਮ ਜੌਬ ਕਰਨੀ ਪਏਗੀ ਬੱਚੇ ਨੂੰ, ਰਾਈਟ। He has to work 40-50 hours a week or more at the rate of $15 an hour, right? If that's what he's getting. ਫਿਰ ਬੱਚੇ ਕੀ ਕਰਦੇ ਉੱਥੇ ਜਾ ਕੇ? 20 ਘੰਟੇ ਲੀਗਲ ਕੰਮ ਕਰਦੇ ਆ, ਬਾਕੀ 30-40 ਘੰਟੇ ਇਲੀਗਲ ਕੰਮ ਕਰਦੇ ਆ। ਇਲੀਗਲ ਕੰਮ ਦਾ ਮਤਲਬ ਤੁਹਾਨੂੰ ਮੈਂ ਸਮਝਾਉਂਦਾ ਵਾਂ। ਉਹ ਕੀ ਕਰਦੇ ਆ, ਕੋਈ ਮੇਰੇ ਵਰਗਾ ਉੱਥੇ ਦੇਸੀ ਬੰਦਾ ਬੈਠਾ ਹੋਊਗਾ 25-50 ਸਾਲਾਂ ਤੋਂ, ਉਹਦੇ 2-4 ਸਟੋਰ ਹੋਣਗੇ 7-11 ਜਾਂ AM PM, ਉਹ ਕਹੂਗਾ ਤੂੰ ਮੇਰੇ ਸਟੋਰ ਤੇ ਕਾਕਾ ਆ ਜਾ, ਰਾਤੀ 12 ਘੰਟੇ ਦੀ ਜੌਬ ਹੈ, ਤੈਨੂੰ ਮੈਂ $7 ਘੰਟੇ ਦਊਂਗਾ, ਤੇ ਉਹਨੂੰ $50-60 ਦੇ ਕੇ ਤੋੜ ਦੂਗਾ ਸਾਰੀ ਰਾਤ ਕੰਮ ਕਰਾ ਕੇ। ਹੁਣ ਉਹ ਬੰਦਾ ਜੇ 10-12 ਘੰਟੇ ਕੰਮ ਕਰਦਾ ਆ ਤਾਂ ਉਹਨੇ ਪੜ੍ਹਨਾ ਕਦੋਂ ਆ? ਠੀਕ ਹੈ। ਤੇ ਸੈਕਿੰਡ, ਅਸੀਂ ਇੱਕ ਹੋਰ, ਲਾਈਕ when you went, you had some hard times. You went to school on foot, maybe on a bike, right? ਠੀਕ ਹੈ ਨਾ। ਉਦੋਂ ਸਟਾਰਟਿੰਗ ਦੇ ਵਿੱਚ ਹਰ ਇੱਕ ਬੱਚੇ ਨੂੰ ਇਹ ਕਰਨਾ ਪੈਂਦਾ। ਇੱਥੇ ਅਸੀਂ ਬੱਚੇ ਸਾਰੇ ਪੈਂਪਰਡ ਹੁੰਦੇ ਆ, ਕਦੀ ਪਾਣੀ ਦਾ ਗਲਾਸ ਨਹੀਂ ਕਿਸੇ ਨੇ ਪੀਤਾ ਹੁੰਦਾ। ਸਾਡੀ ਸੁਜੈਸ਼ਨ ਇਹੀ ਹੈ, ਅਸੀਂ ਬੱਚਾ ਭੇਜਣਾ, ਉਹਨੂੰ 15 ਸਾਲ ਦੀ ਉਮਰ ਤੋਂ ਭਾਂਡੇ ਮਾਂਜਣੇ ਸ਼ੁਰੂ ਕਰਵਾ ਦਿਓ ਉਹਦੇ ਕੋਲੋਂ, ਘਰ ਵੈਕਿਊਮ ਮਰਵਾਓ, ਬਾਥਰੂਮ ਸਾਫ਼ ਕਰਵਾਓ ਉਹਨਾਂ ਕੋਲੋਂ, ਰਾਈਟ, ਬਿਕੋਜ਼ ਇਹ ਸਾਰੇ ਕੰਮ ਉੱਥੇ ਕਰਨੇ ਪੈਣੇ। ਆਈ ਡੋਂਟ ਕੇਅਰ ਹਾਊ ਰਿਚ ਯੂ ਆਰ, ਯੂ ਕੈਨੋਟ ਅਫੋਰਡ ਅ ਮੇਡ, ਠੀਕ ਹੈ ਜੀ। ਇੱਕ ਮੇਡ ਦਾ ਖਰਚਾ $3,000 ਮਹੀਨਾ ਹੈ ਜੀ, ਤੇ 3,000 ਉੱਥੇ ਬਹੁਤ ਘੱਟ ਲੋਕ ਕਮਾਉਂਦੇ, ਕਿਉਂਕਿ ਮੇਡ ਬੈਂਕ ਵਾਲੇ ਇੰਪਲਾਈ ਤੋਂ ਜ਼ਿਆਦਾ ਪੈਸੇ ਕਮਾਉਂਦੀ ਕਈ ਵਾਰੀ, ਕਿਉਂਕਿ ਉਹਨਾਂ ਦੇ ਚਾਰਜਸ ਜ਼ਿਆਦਾ ਹੁੰਦੇ, ਬਿਕੋਜ਼ they considered them a specialized service. ਤੁਸੀਂ ਬੈਂਕ 'ਚ ਕੰਮ ਕਰੋਗੇ $12-15 ਘੰਟੇ ਦੀ, ਉਹ ਕੋਲ ਮੈਨੂੰ $20 ਘੰਟੇ ਚਾਹੀਦੇ ਆ, ਇੱਕ ਤੁਹਾਡੇ ਘਰ ਮੇਡ ਆਏਗੀ, ਯੂ ਨੋ ਦੈਟ, ਰਾਈਟ। ਤੇ ਸੈਕਿੰਡ ਆਫ ਆਲ ਗੱਲ ਆਉਂਦੀ ਹੁਣ ਪੈਸੇ ਦੇ ਉੱਤੇ। ਜੇ ਕੋਈ ਪੇਰੈਂਟ ਆਪਣਾ ਬੱਚਾ ਭੇਜਣਾ ਚਾਹੁੰਦਾ, ਦੇ ਸ਼ੁੱਡ ਹੈਵ ਇਨਫ ਫਾਈਨੈਂਸ਼ੀਅਲ ਬੈਕਿੰਗ ਕਿ ਉਹਦੇ ਬੱਚੇ ਨੂੰ ਉੱਥੇ ਆ ਕੇ ਕੰਮ ਨਾ ਕਰਨਾ ਪਵੇ। ਜੇ ਕਰੇ ਵੀ ਤਾਂ 15-20 ਘੰਟੇ ਕੰਮ ਕਰੇ ਤੇ ਆਪਣਾ ਗੁਜ਼ਾਰਾ ਕਰਨ ਜੋਗਾ ਕੰਮ ਕਰੇ, ਕਿ ਚਲੋ ਮੇਰੀ ਗੱਡੀ ਦੀ ਇੰਸ਼ੋਰੈਂਸ ਪੇ ਹੋ ਜਾਵੇ,
ਮੇਰੀ ਪੈਟਰੋਲ ਪੈ ਜਾਵੇ ਗੱਡੀ ਦੇ ਵਿੱਚ, ਗੈਸ ਪੈ ਜਾਵੇ, ਮੇਰੀ ਟਰਾਂਸਪੋਰਟੇਸ਼ਨ ਦੇ ਪੈਸੇ ਹੋ ਜਾਣ। ਤੁਸੀਂ ਐਕਸਪੈਕਟ ਕਰਦੇ ਹੋ ਬੱਚਾ ਕਿਰਾਇਆ ਵੀ ਦੇਵੇ, ਆਪਣੀ ਫੀਸ ਵੀ ਦੇਵੇ, ਬਿਜਲੀ ਦੇ ਬਿੱਲ ਵੀ ਭਰੇ, ਰਾਈਟ? ਦੈਨ ਡਿਪਰੈਸ਼ਨ, the unforeseen circumstances are a common thing. ਭਾਜੀ ਆਪਣੇ ਕੈਨੇਡਾ 'ਚ ਨਾ IRS ਡਾਇਰੈਕਟਰ ਆ। ਹਾਂਜੀ। ਤੇ ਮੈਂ ਕਿਹਾ ਇਹਨਾਂ ਨੂੰ ਲੈ ਲਈਏ। ਹਾਂਜੀ, ਲਓ। Hello? ਹਾਂਜੀ। Should I? Just put him next to there, yeah. Tell him to just say whatever he thinks about the student life and what he wants to tell him all about. Hi, this is Satinderjeet Singh Fidda. He's a director in Canadian Revenue Services, very high post. Nice to meet you, sir. He has a engineering degree and he has a MBA from one of the Ivy League colleges in the US. ਤੇ ਇਹ ਗਵਰਨਮੈਂਟ ਲਈ ਕੰਮ ਕਰਦੇ ਆ। ਚਲੋ ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਆਪਣੇ ਸਾਡੇ ਨਾਲ ਵਿਚਾਰ ਸਾਂਝੇ ਕਰੋ ਸਰ। ਇਹ ਤੁਸੀਂ ਜਿਹੜੇ ਲੋਕ ਇੱਥੋਂ ਆਉਣਾ ਚਾਹੁੰਦੇ ਆ, ਖਾਸ ਕਰਕੇ ਸਟੂਡੈਂਟਸ, ਦੇ ਵਾਂਟ ਟੂ ਕਮ ਟੂ ਕੈਨੇਡਾ, US ਟੂ ਸਟੱਡੀਜ਼, what advice would you like to give them, sir? ਤੁਸੀਂ ਪੰਜਾਬੀ 'ਚ ਵੀ ਬੋਲ ਸਕਦੇ ਹੋ, ਹਿੰਦੀ 'ਚ ਵੀ ਬੋਲ ਸਕਦੇ ਹੋ, ਇੰਗਲਿਸ਼ 'ਚ, ਜੋ ਤੁਹਾਡੇ ਬੋਲਣਾ ਚਾਹੁੰਦੇ ਹੋ ਤੁਸੀਂ। I can speak in any of those three Whichever you're languages. comfortable with, go ahead. Go right ahead, sir. First of all, thank you, and it's great to bring some inputs and insights into this topic. Can you hear me clearly? Yes, I can, sir. That's right. When we were students, the awareness and the capability to find information was very restricted and limited because internet was just coming to India back then, right? So I think there's ample amount of opportunities in countries like US and Canada when it comes to higher education and setting the right steps for your future. So students, one of the advices that I give them is have a long-term strategy in your mind. So just getting to Canada is not enough, right? What are you going to study there, right? How is that going to translate into your career? How is that going to help you and your family settle, right? How is that going to help your community to move forward? So countries like Canada gives a lot of opportunities. You see Indian people have cracked into the political aspect, right? We have a defense minister in who's Punjabi and Sikh. We have people who were at different posts that are in cabinet ministry, right? So coming to Canada through student channels is great. It's the legal way of getting to Canada. It gives you a lot of opportunities in terms of establishing yourself, not just economically but politically and culturally. And the one advice that I would say is have that long-term approach, which will help you to decide which country to pick. For example, Canada is very favorable. If you were to choose America or US, in that case, if you do your research, you will know it's probably not the best place to come as a student, because the education is expensive in US. Second, the job opportunities, there are quotas limited based upon countries, right? Then even once you get a job, there is a lottery system, right? H-1B visas. And even after that, there's a huge decade waiting line for green cards and settling. So, yes, US is where the land of opportunity, but, if you have the long-term mind strategy in place, maybe not the best solution. Maybe then you want to consider Australia, New Zealand, or Canada, for example, right? So having the long-term view is very important to have a better future not just for yourself, but for your future generations. Okay. Would you like to give any pointers to a 18-year-old kid, especially from Punjab? He wants to go to Canada. Let's say Canada he wants to go. And what pointers would you give him? What financial backing he should have, and what job opportunities he should look for or is going to be available to him at the age of 18 with no skills and no expertise? Right. So I think to address that question, the fundamental requirement, I think, is your own competence
capability. I would say, it's not ke 18 saal de ho gaye switch ho jana, and then you all of a sudden you will be very successful in getting to Canada and then be successful there. I think this fundamentally comes down to tadi grit ki nahi andar, hai na, how competent you are. Can you hear me? Yeah, definitely. Okay. So it comes down to how competent you are. So basically मैं यही कहूँगा तुसी अपने आप ਨੂੰ ਵਧੀਆ ਬਣਾਓ by having good education, solid foundation, both quantitatively and qualitatively, right? Focus on those fields such as maths and sciences because that's the basis for good programs, right? So अपने आप ਨੂੰ ਵਧੀਆ ਬਣਾਓ, ਜੋ ਵੀ ਤੁਸੀਂ ਕਰਦੇ ਪਏ ਹੋ, just be good in it, and so that's what's going to make you good. The second point that I will make is be aware, right? Be aware, and when you say give them the pointers, I would say the awareness is the key. Awareness was the key. You need to have focus in okay. ਤੁਸੀਂ ਕਰਨਾ ਕੀ ਚਾਹੁੰਦੇ ਹੋ, ਪੜ੍ਹਨਾ ਕੀ ਕਿਹੜੇ future ਨਾਲ ਚਾਹੁੰਦੇ ਹੋ, right? If your goal is just to get to Canada, there are many ways to get to Canada, right? But Canada पे करना की है, right? So your goal is: are you going to be an accountant? Are you going to be a lawyer? Are you going to be a doctor, right? Acha. Once you have selected, and I don't know what particular interest for that person would be. So once you have decided, mera interest here, then you look, okay, which schools can I actually target, right? Which are good schools? Where are they located? Are they in Canada? Are they in US? मेरा मतलब कि पढ़ाई करके वापस आना या उसे सेटल होना. जो सेटल होना या maybe Canada, Australia, New Zealand is a better place to settle because we have doctors here in US who have been brain surgeons and still don't have green cards for 25 years of practice, right? So that strategy utte align hogi tada kehdi cheez tusi karna chahte ho, and then search those schools, see if they provide scholarships, see what's the acceptance rate for international students, how competitive it is, right? And then create a profile that matches with that criteria and build your profile accordingly, right? So I would say just be aware, do your research, match yourself, your profile to the school that you're targeting with a long-term strategy as to if you really want to settle. Sare students want to ही होता है ना बाहर जाके settle होना, right? Nobody really wants to go there and work and not settle, right? Unless there are exceptions from South India where people are very strongly cultured. They want to go back to India. They want to make some money. They don't really want to stay in the US. Some societies, some cultures have that, but primarily North Indians, अपने पंजाबी लोग आज mostly ही पसंद नहीं करते. So make those choices in an aware fashion, right? So pointer is do a lot of research and find mentors, people who have done similar things, connect with them. Social media has a lot of connections. You go on LinkedIn, you could see people's journey. Kita India to kede school padhe ya kede university se padhe sige, then they start in certain university and then they got a job. So feel free to reach out to those people on social media. You will be surprised, look bahut help karenge tanu. In our days, 25 years ago, these platforms didn't exist, right? So it was more of if you had the exposure to it and if you knew people personally, then only you will get that information. These days, see online job, you could connect with those people and hopefully you will get some meaningful information. Well, I appreciate your time and all the advices you have given us, and I'm sure the people who are listening to you would have taken it to heart and will follow it to the T. So I thank you for joining us. Thank you. Now ਮਨਿੰਦਰ ਜੀ ਆਪਾਂ ਹੁਣ ਗੱਲ ਕਰਨੀ ਆ ਜਿਹੜੇ ਆਪਣੇ ਨਵੇਂ ਸਟੂਡੈਂਟ ਇੱਥੋਂ ਜਾਂਦੇ ਆ ਖਾਸ ਕਰਕੇ ਪੰਜਾਬ ਤੋਂ. ਹਾਂਜੀ. ਉਹਨਾਂ ਨੂੰ ਉਹ ਸੁਸਾਇਟੀ ਦੇ ਵਿੱਚ ਕਿੱਦਾਂ ਐਕਟ ਕਰਨਾ ਚਾਹੀਦਾ ਜਿਹੜੀ ਪੰਜਾਬ ਦੇ ਵਿੱਚ ਕੰਮ ਹੁੰਦੇ ਆ ਉਹ ਕੈਨੇਡਾ ਅਮਰੀਕਾ 'ਚ ਨਹੀਂ ਚੱਲਦੇ. ਫੋਰ ਐਗਜ਼ਾਮਪਲ ਤੁਸੀਂ ਤੁਰੇ ਜਾ ਰਹੇ ਹੋ ਤੇ ਤੁਸੀਂ ਕਿਸੇ ਵੱਲ ਘੂਰ ਕੇ ਦੇਖੀ ਜਾਓ, ਰਾਈਟ? ਉਹਨੂੰ ਕਹਿੰਦੇ ਮੈਡ ਡੌਗਿੰਗ, ਰਾਈਟ? ਯੂ ਹਰਡ ਅਬਾਊਟ ਦੈਟ, ਰਾਈਟ? ਇੱਥੇ ਇਹ ਚੀਜ਼ਾਂ ਆਮ ਨੇ. ਮੈਂ ਕਿਤੇ ਪਾਰਕ ਜਾਣਾ ਬੰਦ ਕਰ ਦਿੱਤਾ ਭਾਜੀ. ਮੈਂ ਕਿਤੇ ਪਾਰਕ ਸੈਰ ਕਰਨ ਜਾਵਾਂ ਨਾ, ਜੇ 50 ਬੰਦੇ ਮੇਰੇ ਨਾਲੋਂ ਲੰਘੇ ਨਾ ਤੇ 50 ਵਿੱਚੋਂ 47 ਜਣੇ ਘੂਰ ਕੇ ਦੇਖਣਾ, ਠੀਕ ਹੈ ਨਾ? And that is calling for a fight in a country like Canada and the US. They will ask you, what the hell are you looking at? Right. And the next thing, there'll be blows going on, right? Because it's considered disrespectful to look at somebody without saying anything. If you want to look at somebody, say good morning, good afternoon, right? Just don't look at them and just stare at them like you have seen somebody out of this world. ਜਦੋਂ ਕੋਈ ਬੰਦਾ ਮਾਰਸ ਤੋਂ ਆਇਆ ਹੁੰਦਾ, ਰਾਈਟ? ਇਹ ਆਪਣੇ ਪੰਜਾਬੀਆਂ 'ਚ ਜ਼ਿਆਦਾ ਪ੍ਰੋਬਲਮ ਹੈਗੀ ਆ. ਇਹਨਾਂ ਨੂੰ ਘੂਰਨ ਦੀ ਬਹੁਤ ਆਦਤ ਹੈ. ਉੱਥੇ ਕੁੱਟ ਬਹੁਤ ਪੈਂਦੀ ਹੈ, ਖਾਸ ਕਰ ਕਾਲਿਆਂ ਕੋਲੋਂ, ਠੀਕ ਹੈ ਜੀ?
Second of all, we're talking about blacks in America, blacks in US. There is a particular word called, starts with an N. I'm not going to say what it is. Right. Okay? We all know what that is. You never ever in your life use that word in front of a minority, especially African American black person. The moment you utter that word, 90% of the time you will get beaten to death or shot to death. Right? ਉਹ ਆਪਣੇ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਆ NN, right? But if somebody else calls them that N, they take a very big offense and they will shoot you, beat you down, maybe bury you, your body will never be found. ਪਰ ਆਪਣੇ ਬੱਚੇ ਇੱਥੇ hip hop ਦੇ songs ਸੁਣ ਕੇ, they are all black African Americans who sing these songs, and they use that word in their songs, and they think it's normal to say that. ਪਰ ਸਾਡੀ ਕੈਨੇਡਾ ਜਾਂ US ਦੇ ਵਿੱਚ ਇਹ ਅਲਾਉਡ ਨਹੀਂ ਹੈਗਾ, ਠੀਕ ਹੈ ਜੀ। ਇੱਕ ਹੋਰ ਕਨਸੈਪਟ ਇਹਨਾਂ ਦੇ ਦਿਮਾਗ 'ਚ ਇਹ ਹੈਗਾ ਕਿ ਅਸੀਂ ਪੰਜਾਬ ਵਾਂਗੂ ਐਕਟ ਕਰ ਸਕਦੇ ਹਾਂ, ਹੁੱਲੜਬਾਜ਼ੀ ਕਰ ਸਕਦੇ ਹਾਂ, ਠੀਕ ਹੈ ਜੀ। ਦਾਰੂ ਪੀ ਕੇ ਤੇ ਭੰਗੜੇ ਪਾ ਸਕਦੇ ਹਾਂ ਸੜਕਾਂ ਦੇ ਉੱਤੇ, ਜਿੱਦਾਂ ਇੱਥੇ PPR Mall 'ਚ ਪੈਂਦੇ ਰਾਤ ਨੂੰ, ਰਾਈਟ। ਉੱਥੇ ਦੀ ਪੁਲਿਸ ਬੜੀ ਸਖਤ ਹੈ। They will arrest you. You will have a arrest record. It's called drunk in public. Yes, and you could go to jail and have a conviction ਜੋ ਤੁਹਾਨੂੰ ਕਦੀ ਜੌਬ ਅੱਛੀ ਲੈਣ ਤੋਂ ਰੋਕ ਸਕਦੀ ਹੈ। ਜੇ ਕੱਲ ਨੂੰ PR ਸਿਟੀਜ਼ਨਸ਼ਿਪ ਲੈਣੀ ਉਹਨੂੰ ਵੀ ਰੋਕ ਸਕਦੀ ਹੈ। ਇਸ ਲਈ ਜਿਹੜੀ ਹੁੱਲੜਬਾਜ਼ੀ ਆਪਣੀ ਇੱਥੇ ਪਿੰਡਾਂ 'ਚ ਹੁੰਦੀ ਹੈ ਜਾਂ ਸ਼ਹਿਰਾਂ 'ਚ ਹੁੰਦੀ ਹੈ, ਉਹ ਉੱਥੇ ਅਲਾਉਡ ਨਹੀਂ ਹੈਗੀ। ਤੁਸੀਂ ਕਈ ਵੀਡੀਓ ਦੇਖੇ ਹੋਣੇ ਜਿੱਥੇ ਆਪਣੇ ਪੰਜਾਬੀ ਮੁੰਡੇ ਦਾਰੂ ਪੀ ਕੇ ਸ਼ਾਪਿੰਗ ਸੈਂਟਰ 'ਚ ਡਰੈਗ ਰੇਸਿੰਗ ਕਰ ਰਹੇ ਆ, ਲੜਾਈਆਂ ਝਗੜੇ ਹੋ ਰਹੇ ਆ, ਠੀਕ ਹੈ ਜੀ। ਇਹ ਕੰਮ ਉੱਥੇ ਅਲਾਉਡ ਨਹੀਂ ਹੈਗੇ। ਅਤੇ ਸਾਰਿਆਂ ਨਾਲੋਂ ਵੱਡਾ ਇੱਕ ਇਸ਼ੂ ਹੈਗਾ ਪਬਲਿਕ ਯੂਰੀਨੇਸ਼ਨ, ਜੋ ਇੱਥੇ ਇੱਕ ਆਮ ਚੀਜ਼ ਹੈ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿੰਨਾ ਮਰਜ਼ੀ ਪੌਸ਼ ਏਰੀਆ ਹੋਵੇ, ਕੋਈ ਨਾ ਕੋਈ ਕਿਤੇ ਕੋਨੇ 'ਤੇ ਖੜਾ ਕਰ ਰਿਹਾ ਹੁੰਦਾ, ਰਾਈਟ। ਕੈਨੇਡਾ ਤੇ US ਦੇ ਵਿੱਚ ਤੁਸੀਂ ਪਬਲਿਕ ਯੂਰੀਨੇਸ਼ਨ ਕਰਦੇ ਫੜੇ ਜਾਓ, ਇਟ ਇਜ਼ ਏ ਸੀਰੀਅਸ ਅਫੈਂਸ। ਯੂ ਕੈਨ ਗੋ ਟੂ ਜੇਲ ਫॉर ਅਪ ਟੂ 1 year। ਤੇ ਇੱਕ ਸੈਕਸ ਅਫੈਂਡਰ ਦੀ ਕੈਟਾਗਰੀ 'ਚ ਤੁਸੀਂ ਆ ਜਾਂਦੇ ਹੋ, ਰਾਈਟ। ਯੂ ਕੁਡ ਬੀ ਸਟੇਇੰਗ ਦੇਅਰ ਫॉर 50 years। ਹਰ ਸਾਲ ਤੁਸੀਂ ਇੱਕ ਸੈਕਸ ਅਫੈਂਡਰ ਰਜਿਸਟਰੀ ਦੇ ਵਿੱਚ ਤੁਹਾਨੂੰ ਸਾਈਨ ਅਪ ਕਰਨਾ ਪਊਗਾ, ਰਜਿਸਟਰ ਕਰਨਾ ਪਊਗਾ ਤੇ ਆਪਣਾ ਐਡਰੈਸ ਲਿਖਾਉਣਾ ਪਊਗਾ ਥਾਣੇ ਜਾ ਕੇ, ਤੇ ਤੁਹਾਡੀ ਫੋਟੋ ਇੱਕ ਵੈਬਸਾਈਟ 'ਤੇ ਰਹੇਗੀ ਸਾਰੀ ਉਮਰ। ਸੋ ਪਬਲਿਕ ਯੂਰੀਨੇਸ਼ਨ ਇਜ਼ ਅ no. These are called cultural differences, ਠੀਕ ਹੈ ਜੀ। ਤੇ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਹੈਗੀ ਆ, ਜਿਹੜੀ ਆਪਣੇ ਮੁੰਡੇ ਇੱਥੋਂ ਜਾਂਦੇ ਆ ਪੰਜਾਬ ਦੇ ਖਾਸ ਕਰਕੇ, ਉਹਨਾਂ ਨੇ ਪੰਜਾਬ 'ਚ ਜੋ ਦੇਖਿਆ ਹੁੰਦਾ, ਉੱਥੇ ਜਾ ਕੇ ਉਹਨਾਂ ਨੂੰ ਕਲਚਰ ਸ਼ੌਕ ਲੱਗਦਾ। ਦੇ ਆਰ ਵਾਈਟ ਪੀਪਲ ਦੇਅਰ, ਦੇ ਆਰ ਹਿਸਪੈਨਿਕਸ, ਕੁੜੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ ਹੁੰਦੀਆਂ ਵਾ, ਰਾਈਟ। ਐਂਡ ਦੇ ਸਟਾਰਟ ਓਗਲਿੰਗ them. ਓਗਲਿੰਗ ਮੀਨਸ ਤਾੜਨਾ, ਜਿਹਨੂੰ ਆਪਾਂ ਤਾੜਨਾ ਕਹਿੰਦੇ ਨਾ। ਤੁਸੀਂ ਬੀਚ ਜਾਓਗੇ, ਤੁਸੀਂ ਕਿਸੇ ਕੁੜੀ ਨੂੰ ਤਾੜ ਰਹੇ ਹੋ, ਰਾਈਟ ਜੀ। ਇਹ ਪੰਜਾਬੀ ਦਾ ਠੇਠ ਵਰਡ ਆ, ਤਾੜਨਾ, ਰਾਈਟ, ਠੀਕ ਹੈ ਜੀ। ਜੇ ਉਹਦਾ ਬॉयਫ੍ਰੈਂਡ ਉਹਦੇ ਨਾਲ ਹੋਵੇ, ਉਹਦਾ ਹਸਬੈਂਡ ਉਹਦੇ ਨਾਲ ਹੋਵੇ, ਤੇ ਉਹ ਦੇਖ ਲਵੇ ਤੁਹਾਨੂੰ ਇਹ ਕੰਮ ਕਰਦੇ ਨੂੰ, ਕਿ ਉਹਦੀ ਵੋਟੀ ਤੁਸੀਂ ਦੇਖ ਰਹੇ ਆ ਜਾਂ ਉਹਦੀ ਗਰਲਫ੍ਰੈਂਡ ਦੇਖ ਰਹੇ ਆ, ਤੇ ਤੁਹਾਡੇ ਨਾਲ ਬੜੀ ਵੱਡੀ ਲੜਾਈ ਸ਼ੁਰੂ ਹੋ ਸਕਦੀ ਹੈ, ਠੀਕ ਹੈ ਜੀ। ਇੱਕ ਚੀਜ਼ ਮੈਂ ਵੀ ਕਹਿਣਾ ਮੰਗੂਗਾ ਕਿ ਸਾਡੇ ਇੱਥੇ ਖਾਸ ਕਰ ਇੰਡੀਆ 'ਚ ਇਹ ਆਪਣੇ ਆ ਵੀ ਜਿਹੜੀਆਂ ਵਾਈਟ ਕੁੜੀਆਂ ਹੁੰਦੀਆਂ ਜਾਂ ਮੈਕਸੀਕਨਸ ਹੁੰਦੀਆਂ, ਇਹ ਬੜੀਆਂ ਤੇਜ਼ ਹੁੰਦੀਆਂ। ਇੱਦਾਂ ਨਹੀਂ ਆ ਅਸਲ 'ਚ ਉੱਥੇ। they're nice girls। ਜੇ ਤੁਸੀਂ ਸੋਚਦੇ ਆ ਵੀ ਇਹ ਹੈ ਹੀ ਕਲਚਰ ਹੀ ਪ੍ਰੋਮਿਸਕੁਅਸ ਜਿਹਾ ਕਲਚਰ ਆ, ਇਹ ਸਾਰਾ ਸਾਡਾ, ਉਹ ਸਹੀ ਚੀਜ਼ ਨਹੀਂ ਆ। ਤੁਹਾਨੂੰ ਉਸ ਚੀਜ਼ ਦਾ ਨੁਕਸਾਨ ਉਠਾਉਣਾ ਪੈ ਸਕਦਾ, ਤੁਹਾਡੀ ਲੜਾਈ ਹੋ ਸਕਦੀ ਆ ਉਹਨਾਂ ਦੇ ਫੈਮਲੀ ਨਾਲ। ਅਮਰੀਕਾ ਦਾ ਖਾਸ ਕਰ ਕੰਜ਼ਰਵੇਟਿਵ ਆ ਥੋੜ੍ਹਾ, ਵੀ ਜੇ ਤੁਸੀਂ ਜ਼ਿਆਦਾ ਕਿਸੇ ਪਿੱਛੇ, ਜਿੱਦਾਂ ਇੱਥੇ ਮੁੰਡੇ ਗੇੜੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ, ਤੁਸੀਂ ਉੱਥੇ ਕਰੋਗੇ ਤਾਂ ਲੜਾਈ ਹੋਊਗੀ, ਉੱਥੇ ਕੁੱਟੂਗੇ ਤੁਹਾਨੂੰ। ਅਤੇ ਇਸ ਕਰਕੇ ਇੱਦਾਂ ਨਹੀਂ, ਨਾ ਸੋਚੋ ਤੁਸੀਂ ਵੀ ਜੇ ਕੋਈ ਕੁੜੀ ਗੋਰੀ ਆ ਤਾਂ ਇਹਦਾ ਮਤਲਬ ਆ ਵੀ ਉਹ ਸ਼ੀ ਵਾਂਟਸ ਟੂ ਹੈਵ ਫਨ। ਦੈਟਸ ਨਾਟ ਹਾਊ ਇਟ ਇਜ਼। ਇਹ ਮਿਸਕਨਸੈਪਸ਼ਨ ਹੈਗੀ ਬਹੁਤ ਬੰਦਿਆਂ ਦੇ ਵਿੱਚ ਇੱਥੇ, ਕਿਉਂਕਿ ਉਹਨਾਂ ਨੇ ਜੋ ਦੇਖਿਆ ਹੁੰਦਾ TV 'ਤੇ ਦੇਖਿਆ ਹੁੰਦਾ ਵਾ, ਤੇ ਜਾਂ ਕੋਈ TV ਸ਼ੋਜ਼ ਦੇਖੇ ਹੁੰਦੇ ਆ, ਜਾਂ ਉਹਨਾਂ ਨੇ ਕੋਈ ਇੰਟਰਨੈਟ 'ਤੇ ਕੋਈ ਚੀਜ਼ਾਂ ਦੇਖੀਆਂ ਹੋਣ, ਰਾਈਟ। ਉਹਨਾਂ ਦੇ ਦਿਮਾਗ 'ਚ ਹੁੰਦਾ ਕਿ everything is free in those countries, right? ਕਿ ਕੁੜੀ ਜੇ ਤੁਰੀ ਜਾ ਰਹੀ ਹੈ ਤਾਂ ਤੁਸੀਂ ਉਹਨੂੰ ਹੱਥ ਪਾ ਕੇ ਲੈ ਜਾਓਗੇ, ਤੁਹਾਡਾ ਤੁਰ ਪੈਣੀ ਹੈ ਉਹ। My personal experience living in America for such a long time, ਮੈਂ ਜੋ ਦੇਖਿਆ ਵਾ ਨਾ, ਸਾਡੀ ਅਮਰੀਕਨ ਕੁੜੀਆਂ ਜਿਹੜੀਆਂ ਹੈਗੀਆਂ ਉੱਥੇ ਦੀਆਂ ਨੇਟਿਵ ਕੁੜੀਆਂ ਜਿਹੜੀਆਂ ਹੈਗੀਆਂ, they are more cultured, they are more traditional in a situation where they follow all, maybe more than the Indian girls would, I think. Today's Indian girls, compared to the girls in the United States or Canada, the native girls I'm talking about, the white girl,
the Hispanic girls who've been brought up there, they are more conservative and traditional in family values than you would ever expect. ਠੀਕ ਹੈ ਨਾ ਜੇ ਤੁਸੀਂ ਆਪਾਂ ਜਾ ਕੇ ਸੋਚੋ ਕਿ ਇਹ ਬਸ these are all promiscuous and they're going to go out with us, of course they go out clubbing, they go out dancing, but that doesn't mean they want to go out and sleep with you. You know what I mean? They are free country, they dress more, you know, openly, they don't have to cover their whole body just like most of the places do, but that doesn't mean they're easy. ਤੇ ਇਹ ਕਿ ਤੁਸੀਂ ਆਪਣਾ ਮਿਸਕਨਸੈਪਸ਼ਨ ਕੱਢ ਦਿਓ ਕਿ ਅਸੀਂ ਉੱਥੇ ਜਾ ਕੇ ਇਦਾਂ ਦੇ ਕੰਮ ਕਰਨੇ ਆ ਤੇ ਉੱਥੇ ਇਹ ਕੰਮ ਕਰੋਗੇ ਨੇ ਉਹਦੇ ਨੈਗੇਟਿਵ ਇਫੈਕਟਸ ਹੀ ਹੋਣੇ ਹੈਗੇ ਆ ਇਨ ਦਾ ਲੌਂਗ ਰਨ। ਠੀਕ ਹੈ ਜੀ। ਤੇ ਹੁਣ ਅਸੀਂ ਗੱਲ ਕਰਾਂਗੇ ਸਟੂਡੈਂਟਸ ਦੀ ਫੀਸ ਦੀ। ਜੇ ਤੁਸੀਂ ਪੇਰੈਂਟਸ ਹੈਗੇ ਹੋ ਤੇ ਕੋਸ਼ਿਸ਼ ਕਰੋ ਕਿ ਉਧਾਰ ਲੈ ਕੇ ਨਾ ਭੇਜੋ ਉਹਨਾਂ ਕੋਲ ਪੈਸੇ ਨਾ ਮੰਗੋ ਰਾਈਟ ਹੋਏ, ਕਿ ਉਹਦੇ ਨਾਲ ਬੱਚੇ ਤੇ ਡਿਪਰੈਸ਼ਨ ਹੁੰਦਾ ਵਾ, ਬੱਚੇ ਦੇ ਉੱਤੇ ਇੱਕ ਅਨਨੈਸੈਸਰੀ ਬਰਡਨ ਪੈਂਦਾ ਵਾ ਕਿ ਮੈਂ ਕੰਮ ਕਰਾਂ, ਘਰ ਪੈਸੇ ਭੇਜਾਂ, ਆਪਣੀ ਫੀਸ ਭਰਾਂ ਕਿ ਆਪਣਾ ਕਿਰਾਇਆ ਭਰਾਂ। ਠੀਕ ਹੈ ਨਾ। ਤੇ ਇੰਨੀ ਕਮਾਈ ਤਾਂ ਹੈ ਨਹੀਂ ਹੈ ਕਿ ਉਹਨੇ ਜਾਂਦੇ ਹੀ ਉੱਥੇ ਡਾਕਟਰ ਇੰਜੀਨੀਅਰ ਲੱਗ ਜਾਣਾ। ਵੈਰੀ ਬੇਸਿਕ ਜੌਬਸ ਕਰਨੀਆਂ ਜਾ ਕੇ ਉੱਥੇ, ਕੋਈ ਗੈਸ ਸਟੇਸ਼ਨ 'ਤੇ ਕੰਮ ਕਰ ਲੂਗਾ ਜਾਂ ਕਿਸੇ ਫੈਕਟਰੀ 'ਚ ਕੰਮ ਕਰ ਲੂਗਾ, ਕਿਸੇ ਵੇਅਰ ਹਾਊਸ 'ਚ ਕੰਮ ਕਰ ਲੂਗਾ, ਵੱਧ ਤੋਂ ਵੱਧ 1-2 ਸਾਲ ਬਾਅਦ ਟਰੱਕ ਡਰਾਈਵਰ ਬਣ ਜਾਊਗਾ, ਵੱਧ ਤੋਂ ਵੱਧ ਜਿਹਨੂੰ ਆਪਾਂ ਕਹਿੰਦੇ ਸਾਡਾ ਮੁੰਡਾ ਟਰਾਲਾ ਚਲਾਉਂਦਾ ਜੀ, ਯੂ ਨੋ ਮੀ। ਸੋ ਦੋਜ਼ ਥਿੰਗਸ ਆਰ ਨਥਿੰਗ, ਦੇ ਨਾਟ ਮੇਕਿੰਗ ਦੈਟ ਮਚ ਮਨੀ ਅਨਲੈਸ ਯੂ ਆਰ ਓਨਰ ਆਪਰੇਟਰ। ਇਹ ਟਰੱਕ ਤੁਹਾਡਾ ਆਪਣਾ ਆ, ਫਿਰ ਪੈਸੇ ਬਣਦੇ ਆ। ਡਰਾਈਵਰੀ ਕਰਨਾ ਉੱਥੇ ਪੈਸੇ ਕੋਈ ਨਹੀਂ, ਮੈਂ 2-3 ਹਜ਼ਾਰ ਹੀ ਬਣਦਾ ਵਾ। ਠੀਕ ਹੈ ਜੀ। ਤੇ ਪਲੀਜ਼ ਆਪਣੇ ਬੱਚਿਆਂ ਨੂੰ ਤੇ ਇੰਨਾ ਬੋਝ ਨਾ ਪਾਓ ਕਿ ਉਹ ਡਿਪਰੈਸ਼ਨ ਚਲੇ ਜਾਣ। ਇੱਕ ਭਾਜੀ ਟਰੱਕ ਚਲਾਉਣ ਦਾ ਵੀ ਬੜਾ ਆਏ ਨੇ, ਮੈਂ ਇਹ ਬਿਜ਼ਨਸ 'ਚ ਨਹੀਂ ਕਦੀ ਗਿਆ, ਆਏ ਹੁਣ ਮੈਂ ਬੱਸ ਟਰਾਂਸਪੋਰਟੇਸ਼ਨ ਕੰਪਨੀ ਆ। ਇਹ ਕੋਈ ਸੌਖੀ ਚੀਜ਼ ਨਹੀਂ ਆ ਜੀ। ਤੁਸੀਂ ਉੱਥੇ ਦੇ ਗੋ ਫਰਮ ਕੋਸਟ ਟੂ ਕੋਸਟ, ਵਿੱਚ ਪਹਾੜ ਆਉਂਦੇ ਆ, ਬਰਫ਼ ਹੁੰਦੀ ਆ, ਉਹਨੂੰ ਕਹਿੰਦੇ ਆ ਜੈਕ ਨਾਈਫ ਕਹਿੰਦੇ ਆ, ਟਰੱਕ ਘੁੰਮ ਜਾਂਦਾ ਜੀ ਤੇ ਉਲਟ ਜਾਂਦੇ ਆ। ਇਹ ਕੋਈ ਜੇ ਤੁਸੀਂ ਕਰੋ ਵੀ ਮੇਰਾ ਇਹੀ ਆਕਿਊਪੇਸ਼ਨ 'ਚ ਜਾਣਾ ਤਾਂ ਜਾ ਕੇ ਬਹੁਤ ਔਖਾ, ਖਾਸ ਕਰ ਜੇ ਤੁਸੀਂ ਜ਼ਿਆਦਾ ਪ੍ਰੈਸ਼ਰ ਕਰਦੇ ਆ ਵੀ ਉਹ ਜ਼ਿਆਦਾ ਬਣਾਏ ਵੀ ਤੁਹਾਨੂੰ 10 ਘੰਟੇ DOT ਦਾ ਉੱਥੇ ਰੂਲ ਆ, 10 ਘੰਟੇ ਤੋਂ ਜ਼ਿਆਦਾ ਨਹੀਂ। ਪਰ ਫਿਰ DOT ਦੇ ਜਿਹੜੇ ਆ ਰੂਲ ਉਹ ਤੋੜਦੇ ਆ। ਪਿੱਛੇ ਇੱਕ ਮੁੰਡਾ ਸੀਗਾ ਆਪਣੇ, ਉਹਨਾਂ ਨੇ ਕਨਵਿਕਟ ਕੀਤਾ ਸੀਗਾ, ਆਈ ਗੈਸ ਹੀ ਵਾਸ ਇੰਡੀਅਨ ਆਈ ਥਿੰਕ। ਉਹ ਆਪ ਹੀ ਕਹਿੰਦਾ ਸੀ ਉਹ ਅਣਿੰਦਾ ਹੋਣਾ ਕਿਤੇ, ਤਾਂ ਉਹਨੇ ਕਿੰਨੇ ਲੋਕਾਂ ਨੂੰ ਉਹਦੇ ਕਰਕੇ ਟਰੱਕ ਕਰਕੇ ਮਰ ਗਏ, ਤਾਂ ਉਹਨੂੰ ਕਾਫੀ ਸਜ਼ਾ ਹੋਈ ਉਹਨੂੰ। ਰਾਈਟ ਈਵਨ ਉਹਨੂੰ ਡੈਥ ਸੈਂਟੈਂਸ ਦੇਣੀ ਮੰਗਦੇ ਸੀਗੇ ਉਹ। ਤਾਂ ਇਹ ਕੋਈ ਟਰਾਲਾ ਚਲਾਉਣਾ ਕੋਈ ਇੰਨਾ ਉਹ ਫੈਂਸੀ ਉਹ ਜਾਂ ਬੜਾ ਈਜ਼ੀ ਉਹ ਚੀਜ਼ ਨਹੀਂ, ਬਹੁਤ ਮੁਸ਼ਕਲ ਆ। ਤੁਹਾਨੂੰ ਨਵਾਂ ਤੁਸੀਂ ਹੁੰਨੇ ਆ, ਐਕਚੁਅਲੀ ਗੋਰੇ ਜਾਂਦੇ ਆ ਲੌਂਗ ਟ੍ਰਿਪ 'ਤੇ ਦੇਰ ਬਾਅਦ, ਪਰ ਇੰਡੀਅਨ ਪੈਸੇ ਬਣਾਉਣ ਲਈ ਛੇਤੀ ਤੁਰ ਜਾਂਦੇ, ਤਾਂ ਉਹ ਔਖਾ ਕੰਮ ਆ। ਰਾਤ ਨੂੰ ਤੁਹਾਨੂੰ ਉਣੀਂਦੇ, ਬਹੁਤ ਔਖਾ ਕੰਮ ਆ। ਇਸ ਨੂੰ ਬਾਹਲਾ ਉਹ ਕੋਈ ਇਹ ਨਾ ਸੋਚੋ ਵੀ ਬਹੁਤ ਇਹ ਜ਼ਿਆਦਾ ਬੜਾ ਜੀ ਈਜ਼ੀ ਕੰਮ ਆ ਇਹ। ਹਾਂਜੀ। ਤੇ ਹੋਰ ਮੈਂ ਇੱਕ ਹੋਰ ਚੀਜ਼ ਐਡ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਆਪਣੇ ਸਟੂਡੈਂਟਸ ਇੱਥੋਂ ਜਾਂਦੇ ਆ, ਸਪੈਸ਼ਲੀ ਜਿਹੜੇ ਅੰਡਰ 21 ਹੈਗੇ ਆ, ਉੱਥੇ ਜਾ ਕੇ ਜਿਹੜਾ ਉਹਨਾਂ ਨੇ ਰਹਿਣ ਸਹਿਣ ਦਾ ਜਿਹੜਾ ਕੰਮ ਹੁੰਦਾ ਉਹਨਾਂ ਦਾ, they usually live in basements, right? They share their basements with 4 to 6 people. ਤੇ ਇੱਥੇ ਕਦੀ ਉਹ ਕਿਸੇ ਨਾਲ ਸ਼ੇਅਰ ਨਹੀਂ ਕੀਤਾ ਹੁੰਦਾ। ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਕਿੱਸਾ ਦੱਸਦਾ ਵਾਂ। ਇੱਕ ਬੰਦਾ ਸਾਡੇ ਨਾਲ ਉੱਥੇ ਰਹਿੰਦਾ ਸੀ, ਰੂਮਮੇਟ ਸਾਡਾ, ਜਦੋਂ ਮੈਂ ਯੰਗ ਸੀਗਾ। ਹੀ ਵਾਜ਼ ਅਬਾਊਟ ਇਨ ਹਿਜ਼ mid-30s ਤੇ ਉਹਨੂੰ ਕਿਤੇ ਕੰਮ ਤੇ ਲਾਇਆ ਉਹਨਾਂ ਨੇ, ਤੇ ਉਹ ਲੜ ਪਿਆ ਜਾਏ ਕੰਮ ਤੇ ਉਹਨੇ ਉਸ ਦੂਜੇ ਬੰਦੇ ਨੇ ਉਹਨੂੰ ਚਾਕੂ ਮਾਰ ਕੇ ਮਾਰ ਦਿੱਤਾ, ਉਸ ਮੁੰਡੇ ਨੂੰ। ਕਿਉਂਕਿ ਉਹਨਾਂ ਦੀ ਜਿਹੜੀ ਮੈਂਟੈਲਿਟੀ ਹੈ ਨਾ, ਜਿਹੜੀ ਉਹ ਇੱਕ ਦੂਜੇ ਨਾਲ ਕਦੀ ਰਹੇ ਨਹੀਂ ਹੁੰਦੇ ਕਿਸੇ ਦੇ ਨਾਲ, ਨਾ ਉਹਨਾਂ ਨੇ ਕਦੀ ਕੰਮ ਕੀਤਾ ਹੁੰਦਾ ਕਲੋਜ਼ ਕੁਆਟਰਸ ਦੇ ਵਿੱਚ, ਤੇ ਪਰਸਨੈਲਿਟੀਆਂ ਮਿਲਦੀਆਂ ਨਹੀਂ ਹੈਗੀਆਂ। ਇਹ ਵੀ ਇੱਕ ਸੇਫਟੀ ਇਸ਼ੂ ਹੈਗਾ ਬਹੁਤ ਵੱਡਾ। ਠੀਕ ਹੈ ਨਾ। ਤੇ ਇਹਦੇ ਵਿੱਚ ਵੀ ਤੁਸੀਂ ਆਪਣਾ ਇੱਕ ਦੂਜੇ ਨਾਲ ਰਹਿਣਾ, ਐਡਜਸਟ ਕਰਨਾ ਵੀ ਸਿੱਖਣਾ ਪੈਂਦਾ ਜਾ ਕੇ ਉੱਥੇ। ਇਸ ਲਈ ਉਹਨਾਂ ਨੂੰ ਟ੍ਰੇਨਿੰਗ ਪਹਿਲਾਂ ਦੇਵੋ। ਸੈਕਿੰਡ, ਉਹਨਾਂ ਨੂੰ ਫਾਈਨੈਂਸ਼ੀਅਲ ਬੈਕਿੰਗ ਦੇਵੋ। ਉਧਾਰ ਲੈ ਕੇ ਉਹਨਾਂ ਨੂੰ ਬਾਹਰ ਨਾ ਭੇਜੋ, ਤੇ ਉਹਨਾਂ ਕੋਲ ਪੈਸੇ ਨਾ ਮੰਗੋ ਜਾਂਦੇ ਸਾਰੇ ਉਹਨਾਂ ਕੋਲੋਂ। ਠੀਕ ਹੈ ਜੀ। ਲਾਸਟ ਬਟ ਨਾਟ ਦ ਲੀਸਟ, ਜੇ ਤੁਸੀਂ ਬੱਚੇ ਪੜ੍ਹਨ ਵਾਸਤੇ ਭੇਜਣਾ ਤਾਂ ਉਹਨੂੰ ਸਿਰਫ ਪੜ੍ਹਾਈ ਕਰਵਾਓ। ਕੰਮ ਕਰਨ ਵਾਸਤੇ ਸਾਰੀ ਉਮਰ ਪਈ ਹੈ। ਲੈਟ ਹਿਮ ਫਿਨਿਸ਼ ਹਿਜ਼ ਬੇਸਿਕ ਸਟੱਡੀਜ਼, ਗੋ ਟੂ ਯੂਨੀਵਰਸਿਟੀ, ਗੈਟ ਹਿਜ਼ ਐਜੂਕੇਸ਼ਨ। ਉਸ ਤੋਂ ਬਾਅਦ ਆਪਣੀ PR ਲੈ ਕੇ ਉਸ ਤੋਂ ਬਾਅਦ ਅੱਛੀ ਜੌਬ ਕਰੇਗਾ ਤੇ ਉਹਦਾ ਲਾਈਫ ਮੱਚ ਬੈਟਰ ਹੋਏਗੀ। ਨੋ ਡਾਊਟ ਕੈਨੇਡਾ ਅਮਰੀਕਾ ਵਿੱਚ ਲਾਈਫ ਇੰਡੀਆ ਨਾਲੋਂ ਇਨਫਰਾਸਟਰਕਚਰ ਵੀ ਵਧੀਆ ਵਾ, ਸਾਫ ਸਫਾਈ ਵੀ ਹੈਗੀ ਆ, ਕਰਪਸ਼ਨ ਬਹੁਤ ਘੱਟ ਹੈਗੀ ਹੈ। ਜਿੱਦਾਂ ਆਪਣੇ ਇੱਥੇ ਕਰਪਸ਼ਨ ਜ਼ਿਆਦਾ ਆ, ਉੱਥੇ ਲੋਅਰ ਲੈਵਲ 'ਤੇ ਕਰਪਸ਼ਨ ਹੈ ਨਹੀਂ। ਠੀਕ ਹੈ ਜੀ। ਤੁਸੀਂ ਆਪਣੇ ਸਾਰੇ ਕੰਮ ਔਨਲਾਈਨ ਕਰ ਸਕਦੇ ਹੋ, ਤੁਹਾਨੂੰ ਕਿਤੇ ਜਾਣ ਦੀ ਵੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਤੇ ਇਨ ਮੇਕ ਅ ਲੌਂਗ ਸਟੋਰੀ ਸ਼ੋਰਟ, ਆਪਣੇ ਬੱਚਿਆਂ 'ਤੇ ਜ਼ਿਆਦਾ ਮਾਨਸਿਕ ਬੋਝ ਨਾ ਪਾਓ। ਡੋਂਟ ਮੇਕ them go depressed in a country like Canada, US, Australia. If you can't afford to send them,
ਪਲੀਜ਼ ਡੋਂਟ ਉਹਨਾਂ ਨੂੰ ਇੱਥੇ ਗ੍ਰੈਜੂਏਸ਼ਨ ਕਰਵਾਓ, ਉਹਨਾਂ ਨੂੰ ਹਾਇਰ ਸਟੱਡੀਜ਼ ਵਾਸਤੇ ਭੇਜੋ ਜੇ ਜਾਣਾ ਚਾਹੁੰਦੇ ਆ। ਲੈਟ them go for masters their MBAs and all that, ਕਿਉਂਕਿ 12ਵੀਂ ਕਰਕੇ ਉੱਥੇ ਜੌਬਾਂ ਤਾਂ ਲੋ ਵਾਲੀ ਮਿਲਣੀਆਂ ਵਾ, ਐਂਟਰੀ ਲੈਵਲ ਜੌਬਸ, ਜਿਹਦੇ ਵਿੱਚ ਵੇਜਸ ਵੀ ਲੋ ਹੁੰਦੀਆਂ ਵਾ ਅਤੇ ਉਹਦੇ ਨਾਲ ਗੁਜ਼ਾਰੇ ਨਹੀਂ ਹੁੰਦੇ, ਅਤੇ ਤੁਹਾਨੂੰ ਉੱਥੇ ਬੜੇ ਟਫ ਤਰੀਕੇ ਨਾਲ ਰਹਿਣਾ ਪੈਂਦਾ ਵਾ। ਇੱਕ ਹੋਰ ਚੀਜ਼ ਆ, ਨਾਲੇ ਅੱਜ ਕੱਲ੍ਹ ਜਿਹੜਾ ਆਪਣਾ ਪੋਪੂਲਰ ਕਲਚਰ ਆ, ਆਈ ਗੈਸ US 'ਚ ਤਾਂ ਥੋੜ੍ਹਾ ਘੱਟ ਫੋਲੋ ਕਰਦੇ ਆ, ਪਰ ਕੈਨੇਡਾ ਪੀਪਲ ਆਰ ਕ੍ਰੇਜ਼ੀ। ਇਹ ਜਿੰਨੇ ਵੀ ਸਿੰਗਰ ਆ, ਇਹ ਉਹਨਾਂ ਨੂੰ ਦੇਖ ਕੇ ਲੋਕੀ ਕੱਪੜਿਆਂ ਦਾ ਜਾਂ ਹੋਰ ਚੀਜ਼ਾਂ ਦਾ, ਕਾਰਾਂ ਦਾ ਵੀ ਉਹਨਾਂ ਨੇ ਜਾਂਦੇ ਰੇਂਜ ਰੋਵਰ ਲੈ ਲਿਆ, ਇਹ ਕਰ ਲਿਆ, ਉਹ ਕਰ ਲਿਆ। ਇਹ ਇੱਦਾਂ ਹੈ ਨਹੀਂ ਆ ਉੱਥੇ। ਤੁਹਾਨੂੰ ਇਹ ਇੰਨਾ ਤੁਹਾਨੂੰ ਫੋਲੋ ਕਰੋ ਉਹਨਾਂ ਨੂੰ, ਉਹਨਾਂ ਦੇ ਗਾਣੇ ਸੁਣੋ, ਪਰ ਇੰਨਾ ਨਾ ਕਰੋ ਵੀ ਅਨਐਕਸਪੈਕਟਿਡ ਜਿਹੜੇ ਆ, ਅਨਰੀਅਲਿਸਟਿਕ ਜਿਹੜੇ ਉਹ ਤੁਸੀਂ ਸੁਪਨੇ ਸੋਚਦੇ ਆ ਵੀ ਜਾਂਦੇ ਤੁਹਾਨੂੰ ਜੀ ਵੈਗਨ ਮਿਲ ਜੂਗਾ, ਉੱਥੇ ਇੱਦਾਂ ਨਹੀਂ ਆ। ਉਹ ਮਹਿੰਗੀਆਂ ਚੀਜ਼ਾਂ ਆ, ਉਹ ਤੁਹਾਨੂੰ ਉਹ ਆ ਵੀ ਤੁਹਾਨੂੰ ਲੱਗਦਾ ਹੋਊਗਾ ਸ਼ਾਇਦ ਸਿੰਗਰ ਵੀ ਪਾਏ ਉਹਨੂੰ ਕੀ ਕਰਦੇ ਉੱਥੇ। ਮੈਨੂੰ ਨਹੀਂ ਲੱਗਦਾ ਵੀ ਇਹ ਜਾਂਦੇ ਇਹ ਬੈਂਟਲੀ ਦੇ ਰੋਲਸ ਰੋਇਸ ਕਢਾ ਲੈਂਦੇ ਉੱਥੇ। ਪਰ ਐਨੀਵੇ ਮੇਰੀ ਐਡਵਾਈਸ ਆ ਵੀ ਇੰਨਾ ਜਿਹੜੇ ਅਨਰੀਅਲਿਸਟਿਕ ਜੇ ਤੁਸੀਂ ਸੁਪਨੇ ਆ ਪੰਜਾਬੀ ਗਾਣੇ ਸੁਣ ਕੇ ਲੈਂਦੇ ਆ, ਤਾਂ ਇਹਨਾਂ ਤੋਂ ਥੋੜ੍ਹਾ ਕੌਸ਼ਨ ਰੱਖੋ ਤੁਸੀਂ। ਹੋਰ ਤੁਸੀਂ ਇੱਥੇ ਪੇਰੈਂਟਸ ਨੂੰ ਕੀ ਐਡਵਾਈਸ ਦਿਓਗੇ ਆਪਣੇ ਬੱਚਿਆਂ ਵਾਸਤੇ? ਇਨ ਸਮਰੀ ਯੂ ਕੈਨ ਫਿਨਿਸ਼ ਇਟ ਆਫ। ਜੀ ਐਡਵਾਈਸ ਇਹੀ ਆ ਵੀ ਤੁਸੀਂ, ਜੇ ਤੁਹਾਡਾ ਬੱਚਾ ਅਸਲੀਅਤ ਪੜ੍ਹਨਾ ਮੰਗਦਾ, ਜਾਣਾ ਮੰਗਦਾ, ਤਾਂ ਚਲੋ ਜਾਣਾ ਵੀ ਮੰਗਦਾ ਉੱਥੋਂ, ਇੱਕ ਪੜ੍ਹਨਾ ਇੱਕ ਗੁੱਡ ਵੇ ਆ, ਤਾਂ ਉਹਨੂੰ ਤੁਸੀਂ ਉੱਥੇ ਜਾ ਕੇ ਜ਼ਿਆਦਾ ਪੈਸੇ ਦੀ ਟੈਨਸ਼ਨ ਨਾ ਦਿਓ, ਉਹਨੂੰ ਥੋੜ੍ਹਾ ਪਹਿਲਾਂ ਪੜ੍ਹਨ ਦਿਓ, ਕਿਉਂਕਿ ਜਿਹੜਾ ਬੱਚਾ 60 ਘੰਟੇ ਕਰੂਗਾ ਕੰਮ, ਉਹ ਪੜ੍ਹ ਤਾਂ ਓਬਵੀਅਸਲੀ ਨਹੀਂ ਸਕਦਾ। ਅਤੇ ਇਹੀ ਆ ਵੀ ਉਹਨੂੰ ਥੋੜ੍ਹਾ ਤੁਸੀਂ ਆਪਣੇ ਫਾਈਨੈਂਸ਼ੀਅਲ ਇਹ ਦੇਖੋ ਤੁਹਾਡੇ ਕੋਲ ਬੈਕਿੰਗ ਹੋਏ, ਅਤੇ ਨਾ ਨਿਆਣਿਆਂ 'ਤੇ ਜ਼ਿਆਦਾ ਨਾ ਬੋਝ ਪਾਓ। ਅਤੇ ਇਹੀ ਮੇਰੀ ਤਾਂ ਜੀ। ਤੁਸੀਂ ਵੀ ਇੰਨੇ ਸਾਲ ਅਮਰੀਕਾ ਰਹੇ ਹੋ, ਰਾਈਟ? ਹਾਂਜੀ। You know, if you just do a minimum wage job, maybe little bit above minimum wage ਕਰ ਲਓ ਤੁਸੀਂ, ਠੀਕ ਹੈ ਜੀ? If you don't get 3 to 4 paychecks, you will either get foreclosed on your house or you'll get evicted from your apartment. Right. ਉੱਥੇ ਇਹ ਹਿਸਾਬ ਤਾਂ ਹੈ ਨਹੀਂ ਕਿ ਮੇਰਾ ਕਬਜ਼ਾ ਆ ਤੇ 15 ਸਾਲ ਕੇਸ ਚੱਲਦੇ ਰਹਿਣੇ ਆ ਕੋਰਟਾਂ ਦੇ ਵਿੱਚ। ਉੱਥੇ 30 ਦਿਨ ਦਾ ਨੋਟਿਸ ਮਿਲਦਾ, ਕਿਰਾਇਆ ਨਾ ਦੇਵੋ, ਤੇ 30 ਦਿਨਾਂ 'ਚ ਤੁਹਾਨੂੰ ਚੱਕ ਕੇ ਬਾਹਰ ਸ਼ੈਰਿਫ ਡਿਪਾਰਟਮੈਂਟ ਜਾਂ ਲੋਕਲ ਪੁਲਿਸ ਡਿਪਾਰਟਮੈਂਟ ਆ ਕੇ ਤੁਹਾਨੂੰ ਸਮਾਨ ਸਮੇਤ ਬਾਹਰ ਮਾਰਦਾ। ਜੇ ਤੁਸੀਂ ਘਰ ਲਿੱਤਾ ਆ ਉੱਥੇ, ਤੁਹਾਡੀ 5-6 ਮਹੀਨੇ ਦੀ ਕਿਸ਼ਤਾਂ ਪਿੱਛੇ ਰਹਿ ਗਈਆਂ, ਬੈਂਕ ਵਾਲਿਆਂ ਨੇ ਆਪੇ ਆ ਕੇ ਫੋਰਕਲੋਜ਼ ਕਰ ਦੇਣਾ, ਤੁਹਾਨੂੰ ਕਹਿਣਾ ਜਾਓ ਆਪਣੇ ਘਰ ਨੂੰ, ਠੀਕ ਹੈ ਜੀ? ਅਤੇ ਜੇ ਤੁਸੀਂ ਉੱਥੇ ਜਾ ਕੇ ਮਿਨੀਮਮ ਵੇਜ ਜੋਬਾਂ ਕਰਨੀਆਂ ਵਾ, ਫਿਰ ਉਹ ਆਲਮੋਸਟ ਸਾਰੀ ਉਮਰ ਹੀ ਇਹੀ ਕੰਮ ਰਹਿਣਾ ਵਾ। ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ ਜਿਹੜੇ 20-25 ਸਾਲ ਤੋਂ ਉੱਥੇ ਰਹਿ ਰਹੇ, ਇਲੀਗਲੀ ਆਏ ਹੋਏ ਆ, ਉਹ ਇੰਡੀਆ ਆਉਣ ਜੋਗੇ ਵੀ ਨਹੀਂ ਰਹਿ ਗਏ ਹੁਣ, ਉਹਨਾਂ ਦੇ ਪਾਸਪੋਰਟ ਐਕਸਪਾਇਰ ਹੋ ਚੁੱਕੇ ਨੇ, ਲੀਗੈਲਿਟੀ ਉੱਥੇ ਉਹਨਾਂ ਕੋਲ ਹੈ ਨਹੀਂ, ਮਿਨੀਮਮ ਵੇਜ ਜੋਬਾਂ ਕਰਦੇ ਆ, ਅੰਡਰ ਦਾ ਟੇਬਲ ਕੰਮ ਕਰਦੇ ਆ, ਦੇ ਆਰ ਜਸਟ ਫॉर दैट ਕੰਟਰੀ ਨਾਓ। ਪਿੱਛੇ ਨਾ ਕਦੀ ਮਾਂ ਮਰੀ ਤੇ ਆਏ, ਨਾ ਪਿਓ ਮਰੇ ਤੇ ਆਏ, ਰਾਈਟ? ਬੱਚੇ ਵੀ ਵੱਡੇ ਹੋ ਕੇ ਵਿਆਹ ਵੀ ਹੋ ਗਏ, ਉਹ ਵਿਆਹ ਵੀ ਨਹੀਂ ਦੇ ਸਕੇ, ਅਤੇ ਇਲੀਗਲੀ ਤਾਂ ਜਾਓ ਹੀ ਨਾ ਉੱਥੇ। ਇਲੀਗਲ ਦਾ ਕੰਮ ਖਤਮ ਹੋ ਚੁੱਕਿਆ ਵਾ, ਉੱਥੇ ਕੋਈ ਜੋਬ ਨਹੀਂ ਮਿਲਦੀ, $10,000 ਦਾ ਜੁਰਮਾਨਾ ਆ ਕਿਸੇ ਵੀ ਬੰਦੇ ਨੂੰ ਇੱਕ ਇਲੀਗਲ ਬੰਦਾ ਹਾਇਰ ਕਰਨ ਦਾ, ਠੀਕ ਹੈ ਜੀ? ਅਤੇ ਅੱਜ ਕੱਲ੍ਹ ਇਲੀਗਲ ਇੰਪਲੋਇਮੈਂਟ ਬਹੁਤ ਘੱਟ ਹੈਗੀ ਹੈ, ਅਤੇ ਆ ਮੈਕਸੀਕੋ ਤੋਂ ਡੋਂਕੀਆਂ ਲਾ ਕੇ 25-30-50 ਲੱਖ ਰੁਪਏ ਖਰਚ ਕੇ ਜਾਣਾ ਇੱਕ ਨੰਬਰ ਦੀ ਬੇਵਕੂਫੀ ਹੈਗੀ ਹੈ, ਕਿ ਤੁਸੀਂ ਇੱਕ ਸਬ ਸੈਗਮੈਂਟ ਬਣ ਕੇ ਰਹੋਗੇ ਸੋਸਾਇਟੀ ਦੇ, ਅੰਡਰਗਰਾਊਂਡ ਸੋਸਾਇਟੀ, ਜਿਹੜੀ ਬੈਟਮੈਨ ਮੂਵੀ 'ਚ ਦੇਖੀਆਂ, ਜਿਹੜੇ ਥੱਲੇ ਕੀ ਕਹਿੰਦੇ ਹੁੰਦੇ ਨੇ, ਟਰੋਲਸ, ਲਿਵਿੰਗ ਅੰਡਰ ਦ ਟਨਲਸ, ਰਾਈਟ? Like they can't even come above the tunnels. You'll be a 2nd to 3rd class citizen there if you don't have any legality. Matter of fact, I saw, I just recalled, ਮੈਂ ਮੁੰਡਾ ਦੇਖਿਆ ਸੀਗਾ ਡਾਊਨਟਾਊਨ LA, ਤਾਂ ਉਹ ਇੰਡੀਅਨ ਸਟੂਡੈਂਟ ਸੀ, ਤਾਂ ਉੱਥੇ ਉਹ ਭੀਖ ਮੰਗਦਾ ਪਿਆ ਸੀ। That was only time I ever, ਮੈਨੂੰ ਯਾਦ ਆ, ਬੋ ਆਂਡੀ ਸੀ ਉਹਦੇ ਕੱਪੜਿਆਂ 'ਚੋਂ, ਤਾਂ ਮੈਂ ਕਿਹਾ ਵੀ ਤੂੰ ਕੀ ਕਰਦਾ, ਮੈਂ ਉਹਨੂੰ $100 ਦਿੱਤਾ। He was in downtown LA, ਤਾਂ ਉਹ ਉੱਥੇ for some reason student ਆਇਆ ਹੋਣਾ, ਉਹਦਾ ਬਣਿਆ ਨਹੀਂ ਕੁਛ, ਸਕਿਡ ਰੋ ਤੇ ਹੋਣਾ ਉਹ ਡਾਊਨਟਾਊਨ ਹੈ, ਰਾਈਟ? ਉਹ ਉੱਥੇ ਬੋ ਆਂਦੀ ਸੀ, ਤਾਂ ਉਹਦੇ ਭੀਖ ਮੰਗਦਾ ਸੀਗਾ। ਅਤੇ I mean ਯਾਦ ਰੱਖੋ ਵੀ ਥਿੰਗਸ ਜਿਹੜੀਆਂ ਚੀਜ਼ਾਂ ਆ, ਉਹ ਅਨਐਕਸਪੈਕਟਡਲੀ ਤੁਹਾਨੂੰ ਜ਼ਰੂਰੀ ਨਹੀਂ ਤੁਹਾਡੇ ਫੇਵਰ 'ਚ ਹੀ ਹਮੇਸ਼ਾ ਬਾਹਰਲੇ ਕੰਟਰੀ 'ਚ ਹੋਣ, ਉੱਥੇ ਕਾਫੀ ਤੁਹਾਨੂੰ ਹਾਰਡਸ਼ਿਪ ਵੀ ਮਿਲ ਸਕਦੀ। ਨਾਲੇ ਇੱਕ ਹੋਰ ਚੀਜ਼ ਆ, ਮੈਂ ਐਡਵਾਈਸ ਕਈ ਮੁੰਡੇ ਦੇਖੇ ਮੈਂ, ਅਤੇ ਇੰਨਾ ਜ਼ਰੂਰ ਆਪਣਾ ਤੁਸੀਂ ਜਿਹੜਾ ਹੈਲਥ ਡਾਇਟ ਆ ਉਹਨੂੰ ਮੇਨ, ਜਿਹਨੇ ਵੀ ਜਾਣਾ ਇੱਥੋਂ ਹੀ ਫਿੱਟ ਹੋ ਕੇ ਜਾਏ, ਕਿਉਂਕਿ ਸਪੈਸ਼ਲੀ ਜੇ ਤੁਸੀਂ ਜਾਂਦੇ ਆ ਵੈਨਕੂਵਰ, ਗਲੂਮੀ ਵੈਦਰ ਆ, ਯੂ ਕੈਨ ਈਜ਼ਲੀ ਗੇਨ ਵੇਟ। ਉੱਥੇ ਜਾ ਕੇ ਤੁਹਾਨੂੰ ਡਿਪਰੈਸਿੰਗ ਵੈਦਰ ਆ, ਤੁਹਾਨੂੰ ਵਿਸਕੀ ਵਗੈਰਾ ਕੁਛ ਪੀ ਜਾਓਗੇ ਤਾਂ ਆਪ ਹੀ ਮੋਟਾਪਾ। ਹਾਂਜੀ। ਅਤੇ ਉਹ ਆ ਇਹਦਾ ਵੀ ਰੱਖਿਓ, ਜਿਹੜੇ ਵੈਨਕੂਵਰ ਜਾਂਦੇ ਆ, ਤਾਂ ਉੱਥੇ ਮੈਂ ਤਾਂ ਸਿਐਟਲ ਦਾ ਪਤਾ ਆ ਵੀ
ਵੈਦਰ ਜਿਹੜਾ ਗਲੂਮੀ ਆ, ਤੁਹਾਡੇ ਯਾਰ ਦੋਸਤ ਘੱਟ ਹੋਣ, ਫੈਮਿਲੀ ਨਾ ਹੋਵੇ ਤਾਂ ਬੰਦਾ ਉੱਥੇ ਡਿਪਰੈਸਿੰਗ ਹੋ ਸਕਦਾ ਉਹ ਚੀਜ਼। ਕਿਉਂਕਿ ਇੱਕ ਸਪੋਰਟ ਖਤਮ ਹੋ ਜਾਂਦੀ ਹੈ ਯਾਰ ਦੋਸਤ ਦੀ, ਭੈਣ ਭਰਾ ਦੀ, ਮਾਂ ਪਿਓ ਦੀ। ਇੱਕ 18-19 ਸਾਲ ਦੇ ਬੱਚੇ ਵਾਸਤੇ ਬਹੁਤ ਵੱਡਾ ਝਟਕਾ ਹੁੰਦਾ ਹੈ, ਯੂ ਨੋ ਮੀਨ ਇਟ ਇਜ਼ ਨਾਟ ਏ ਈਜ਼ੀ ਥਿੰਗ ਟੂ ਡੂ, ਯੂ ਨੋ। ਤੇ ਚਲੋ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ, ਤੇ ਸਾਡਾ ਇਹ ਮਕਸਦ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਡਿਸਕਰੇਜ ਕਰ ਰਹੇ ਹਾਂ ਕਿ ਤੁਸੀਂ ਆਪਣੇ ਬੱਚੇ ਬਾਹਰ ਨਾ ਭੇਜੋ। ਅਸੀਂ ਤੁਹਾਨੂੰ ਇੱਕ ਪ੍ਰੋਪਰ ਵੇ ਦੱਸਦੇ ਹਾਂ ਕਿ ਬੱਚਾ ਬਾਹਰ ਭੇਜਣਾ ਆ ਤੇ ਉਹਦਾ ਖਰਚਾ ਚੁੱਕੋ, ਉਹਦੇ ਕੋਲ ਐਕਸਪੈਕਟ ਨਾ ਕਰੋ ਕਿ ਉਹ ਖਰਚਾ ਕਰੇ। ਸੈਕਿੰਡ ਆਫ ਆਲ ਉਹਨਾਂ ਨੂੰ ਟ੍ਰੇਨ ਕਰੋ। ਜੇ 18 ਸਾਲ ਦੀ ਉਮਰ 'ਚ ਉਹਨਾਂ ਨੂੰ ਭੇਜਣਾ ਵਾ, ਉਹਨਾਂ ਨੂੰ 12 ਸਾਲ ਦੀ ਉਮਰ 'ਚ ਟ੍ਰੇਨ ਕਰਨਾ ਸ਼ੁਰੂ ਕਰ ਦਿਓ, ਘਰ ਦੇ ਕੰਮ ਕਰਵਾਓ, ਠੀਕ ਹੈ ਜੀ। ਉਹਨਾਂ ਨੂੰ ਇੰਗਲਿਸ਼ ਬੋਲਣੀ ਸਿਖਾਓ, ਠੀਕ ਹੈ ਜੀ। ਉੱਥੇ ਜਾ ਕੇ ਜੇ ਉਹਨਾਂ ਨੇ ਇੰਗਲਿਸ਼ ਚੰਗੀ ਤਰ੍ਹਾਂ ਨਹੀਂ ਬੋਲੀ, ਉਹਨਾਂ ਦਾ ਉੱਥੇ ਮਜ਼ਾਕ ਉੱਡਦਾ, ਰਾਈਟ। ਇਫ ਯੂ ਗੋਨਾ ਟਾਕ ਲਾਈਕ ਆਪੂ ਇਨ ਸਿੰਪਸਨਸ, ਰਾਈਟ, ਯੂ ਗੋਨਾ ਬੀ ਮੇਡ ਫਨ ਆਫ, ਰਾਈਟ। ਸੋ ਤੁਸੀਂ ਆਪਣਾ ਇੱਥੇ ਟੀਵੀ ਦੇਖੋ, ਇੰਗਲਿਸ਼ ਟੀਵੀ ਬਹੁਤ ਚੱਲਦੇ ਆ ਇੰਡੀਆ ਦੇ ਵਿੱਚ। ਐਵਰੀ ਚੈਨਲ, ਟਾਟਾ ਸਕਾਈ ਲੈ ਲਓ, ਕੋਈ ਕੇਬਲ ਲੈ ਲਓ, ਉਹਦੇ ਵਿੱਚ ਤੁਹਾਡੇ ਚੈਨਲਸ ਚੱਲਦੇ। ਤੁਸੀਂ ਆਪਣਾ ਬੋਲਣਾ ਚਾਲਣਾ ਤੁਹਾਨੂੰ ਆਉਣਾ ਚਾਹੀਦਾ, ਕਿੱਦਾਂ ਬੋਲਣਾ ਵਾ। ਇਫ ਯੂ ਡੋਂਟ ਸਪੀਕ ਦ ਲੈਂਗੁਏਜ ਰਾਈਟ, ਯੂ ਵਿਲ ਬੀ ਫੈਲਟ ਲੈਫਟ ਆਊਟ, ਰਾਈਟ। ਤੁਸੀਂ ਕਨਵਰਸੇਸ਼ਨ ਨਹੀਂ ਕਰ ਪਾਓਗੇ। ਇਹ ਜਿਹੜੇ ਬੰਦੇ IELTS ਕਰਦੇ ਆ ਉਹਨੂੰ IELTS ਕਹਿੰਦੇ ਆ, ਤੁਸੀਂ ਸੁਣਿਆ ਹੋਣਾ, ਰਾਈਟ। ਮੈਂ IELTS ਕਰਨ ਚੱਲਣਾ ਜੀ, ਯੂ ਮੀਨ ਦੇ ਕੈਨਟ ਇਵਨ ਪੁੱਟ IELTS ਟੁਗੇਦਰ, ਰਾਈਟ। ਤੇ ਇਹ ਵੀ ਇੱਕ ਇਸ਼ੂ ਹੈਗਾ ਵਾ, ਠੀਕ ਹੈ ਜੀ। So I thank you so much for sharing your views and your experiences with people. Hopefully they will get a message out of it. ਤੇ ਆਪਣਾ ਇਹ ਦਾ conversation 4 ਘੰਟੇ ਵੀ ਚੱਲ ਸਕਦੀ ਹੈ। There are a lot of pointers we can give you from our personal experience. You know, he's been there for years, I've been there for years, so I can tell you, but there's time restraint, so we will just stop it right here. ਤੇ ਬਾਕੀ cultural difference ਦੇ ਉੱਤੇ ਅਸੀਂ ਫਿਰ ਕੋਈ ਗੱਲ ਕਰਾਂਗੇ। Body language ਤੁਸੀਂ ਕਿੱਦਾਂ ਰੱਖਣੀ ਹੈ, ਕਿਸੇ ਵੱਲ ਘੂਰਨਾ ਨਹੀਂ ਹੈਗਾ, ਲੋਕਾਂ ਨੂੰ ਰਿਸਪੈਕਟ ਸ਼ੋ ਕਰੋ, ਠੀਕ ਹੈ ਜੀ। ਜੇ ਨਹੀਂ ਕਰੋਗੇ ਤੇ ਉੱਥੇ ਦੇ ਲੋਕ 90% ਲੋਕ ਵੈਪਨਸ ਕੈਰੀ ਕਰਦੇ ਆ, ਗਨਸ ਕੈਰੀ ਕਰਦੇ ਆ। ਉਹ ਯੂਜਲੀ ਜ਼ਿਆਦਾ ਗੱਲਬਾਤ ਨਹੀਂ ਕਰਦੇ। ਤੁਸੀਂ ਉਹਨੂੰ ਗੁੱਸਾ ਹੋਵੋਗੇ ਤੇ ਉਹ ਗੋਲੀ ਮਾਰ ਜਾਂਦੇ ਆ। ਕਿੰਨੇ ਲੋਕਾਂ ਨੂੰ ਗੋਲੀਆਂ ਵੱਜ ਚੁੱਕੀਆਂ ਸਾਡੇ ਪੰਜਾਬੀ ਮੁੰਡਿਆਂ ਨੂੰ। ਕਈ ਮੁੰਡਿਆਂ ਲੜਾਈਆਂ 'ਚ ਆਪਣੀਆਂ ਲੱਤਾਂ ਬਾਹਾਂ ਤੁੜਾ ਚੁੱਕੇ ਨੇ। ਇਟ ਇਜ਼ ਅ ਵੈਰੀ ਕਾਮਨ ਨਿਊਜ਼। ਵੀ 4-5 ਸਾਲ ਦੀਆਂ ਖੋਲ੍ਹ ਕੇ ਦੇਖ ਲਓ, ਇਹੀ ਕੰਮ ਹੋ ਰਹੇ ਨੇ, ਰਾਈਟ। ਇੱਕ ਜਾਂਦੇ ਚੀਜ਼ ਹੋਰ ਜੀ, ਨੈਵਰ ਟਰਾਈ ਡਰੱਗਸ। ਸਾਡੇ ਉੱਥੇ ਕਹਿੰਦੇ ਆ ਮੈਰੀਜੁਆਨਾ ਇਜ਼ ਲਾਈਕ ਦ ਸਟੈਪਿੰਗ ਸਟੋਨ ਇਨਟੂ ਡਰੱਗਸ। ਤੁਸੀਂ ਜਿਹੜਾ ਮੈਰੀਜੁਆਨਾ ਵੀ ਆ ਉੱਥੇ, ਜਿਹਨੂੰ ਇੱਥੇ ਆਪਾਂ ਆਈ ਡੋਨਟ ਨੋ ਵਟ ਡੂ ਦੇ ਕਾਲ ਇਟ ਹੀਅਰ, ਭੰਗ ਕਹਿ ਦਿੰਦੇ ਆ। ਉੱਥੇ ਆਮ ਜੀ ਚੀਜ਼ ਆ, ਲੀਗਲ ਵੀ ਆ, ਪਰ ਮੈਂ ਤੁਹਾਨੂੰ ਇਹ ਐਡਵਾਈਸ ਆ, ਕਦੀ ਨਾ ਟਰਾਈ ਕਰੋ। ਸਟੇ ਅਵੇ ਫਰਮ ਇਹ ਵੀ ਇੱਕ ਨਾ ਫੈਕਟਰ ਹੈਗਾ, ਕਿਉਂਕਿ ਇੱਕ ਯੰਗ ਏਜ ਦਾ ਬੱਚਾ ਜਦੋਂ 18 ਸਾਲ ਦਾ ਹੁੰਦਾ ਨਾ, ਹੀ ਇਜ਼ ਬੇਅਰਲੀ ਗੈਟਿੰਗ ਇਨਟੂ ਅਡਲਟਹੁੱਡ। ਤੇ ਜਦੋਂ ਉਹਨੂੰ ਉਹਦੇ ਆਸੇ-ਪਾਸੇ ਜੋ 4-10 ਬੰਦੇ ਕੰਮ ਇਹ ਕਰਦੇ ਹੁੰਦੇ ਨਾ, ਹੀ ਆਟੋਮੈਟਿਕਲੀ ਜੁਆਇਨਸ ਇਨ। ਤੇ ਉਹਨਾਂ ਨੂੰ ਇਹ ਵੀ ਜਾਗਰੂਕ ਕਰੋ ਆਪਣੇ ਬੱਚਿਆਂ ਨੂੰ ਜਾਣ ਤੋਂ ਪਹਿਲਾਂ ਕਿ ਡਰੱਗਸ, ਸ਼ਰਾਬ, ਪਹਿਲੀ ਗੱਲ ਜੇ ਕਿਤੇ ਪੀਂਦੇ ਫੜੇ ਗਏ ਉਹ ਇਲੀਗਲ ਆ, ਠੀਕ ਹੈ ਜੀ। ਤੁਹਾਡਾ ਕ੍ਰਿਮੀਨਲ ਰਿਕਾਰਡ ਬਣੇਗਾ। 21 ਸਾਲ ਤੋਂ ਘੱਟ ਬੰਦਾ ਸ਼ਰਾਬ ਨਹੀਂ ਪੀ ਸਕਦਾ ਉੱਥੇ। ਜੇ ਤੁਸੀਂ 18 ਸਾਲ ਦੀ ਉਮਰ 'ਚ ਪੀਓਗੇ ਤੇ ਜੇਲ੍ਹ ਜਾਓਗੇ, ਸਿੱਧੀ ਜੀ ਗੱਲ ਹੈਗੀ। ਈਵਨ ਦੋ ਸ਼ਰਾਬ, liquor is legal to drink, but if you are under 21 and you drink, a cop catches you, you'll go to jail. Right. Simple as that. ठीक है जी. Minor in the possession of alcohol. Right. It's a crime in United States. It's crime in Canada. ठीक है जी. चलो sir, thank you so much. Okay, and I appreciate your time. No, and I wish you all the success with your new store. देखो वही भाजी ਅਮਰੀਕਾ ਤੋਂ ਆ ਕੇ ਇੱਥੇ ਇਹਨਾਂ ਨੇ ਆਪਣਾ ਬਿਜ਼ਨਸ ਸਟੈਬਲਿਸ਼ ਕੀਤਾ। ਇੰਡੀਆ ਵਿੱਚ ਵੀ ਲੋਕੀ ਆਪਣੇ ਬਿਜ਼ਨਸ ਚਲਾ ਸਕਦੇ ਨੇ ਐਂਡ ਹੈਵ ਅ ਵੈਰੀ ਗੁੱਡ ਲਾਈਫ ਹੇਅਰ। ਦੇਅਰ ਆਰ ਲਾਟ ਆਫ ਪੀਪਲ ਹੂ ਆਰ ਮੇਕਿੰਗ I think way better living than US and Canada, and having a luxurious life here, you know what I mean? Right. It is all a matter of, you know, your resolve. Right. If you want to do it, you can do it anywhere in the world. Right. Simple as that. Thank you so much.